सोई सोई सदा सच। साहिब साचा साची नाई, है भी होसी जाए न जासी, रचना जिन रचाई। रंगी रंगी भांति कर कर, जिनसी माया जिन उपाई। कर कर देखे कीता अपना, ज्यों तिस दी वडियाई। जो तिस भावै सोई करसी, फिर हुक्म न करना जाई। सो पातशाह साहपत साहिब, नानक रहन रजाई। आसा महला पहला। सुन वड्डा आखै सब कोय, के वड वड्डा डीठा होए। कीमत पाए न कहया जाए, कहने वाले ते रहे समाए। वड्डे मेरे साहिबा गहर गंभीरा, गुणी गहीरा। कोई न जाने तेरा केता केवड़ चीरा रहा। सब सुरती मिल सुरत कमाई, सब कीमत मिल कीमत पाई। ज्ञानी ध्यानी गुर गुर हाई, कहण ना जाई तेरी तिल वड्याई। सब सत सब तप सब चंगियाइयां, सिद्धा पुरखा किया वड्याइयां। तुद बिन सिद्धि किनै ना पाइया, करम मिलै नाहि ठाक रहाइया। आखण वाला क्या विचारा, सिफती भरे तेरे भंडारा। जिस तू देह तिसै क्या चारा, नानक सच सवारण हारा। आसा महला पहला। आखा जीवा विसरै मर जाओ, आखण औखा साचा नाओ। साचे नाम की लागै भूख, उत भूखै खाई चलिए दुख। सो क्यों विसरै मेरी माए, साचा साहिब साचै नाए रहाओ। साचे नाम की तिल वड्याई, आख थके कीमत नहीं पाई। जे सब मिल कै आखण पाहे, वड्डा न होवै घाट न जाय। ना ओह मरै न होवै सोग, देंदा रहै न चुकै भोग। गुण एहो होर नाहि कोय, ना को होआ ना को होय। जे वड आप ते वड तेरी दात, जिन दिन कर कै कीती रात। खसम विसारै ते कम जात, नानक नामै बाज सनात। राग गुजरी महला चौथा। हर के जन सतगुर सतपुरखा, बिनो करो गुर पास। हम कीरे किरम सतगुर शरणाई, कर दया नाम परगास। मेरे मीत गुरुदेव मौको राम नाम परगास। गुरमत नाम मेरा प्राण सखाई, हर कीरत हमरी रह रास रहाओ। हर जन के वड भाग वडेरे, जिन हर हर शरदा हर प्यास। हर हर नाम मिलै त्रिपतासै, मिल संगत गुण परगास। जिन हर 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 रस नाम न पाया, ते भागहीन जम पास। जो सतगुर शरण संगत नहीं आए, त्रिग जीवे त्रिग जीवास। जिन हर जन सतगुर संगत पाई, तिन धुर मस्तक लिखिया लिखास। धन धन सत संगत जित हर रस पाया, मिल जन नानक नाम परगास। राग गुजरी महला पंजवा। काहे रे मन चित वह उदम, जाया हर हर जियो परया। सैल पत्थर में जंत उपाए, ताका रिज़क आगे कर धरिया। मेरे माधो जी सत संगत मिले सो तरिया। गुर प्रसाद परम पद पाया, सूके काष्ट हरिया रहाओ। जनन पिता लोक सुत बनता, कोय न किसकी धरिया। सिर सिर रिजक संभाहे ठाकुर, काहे मन भाव करया।
ਊਡੇ ਊਡ ਆਵੈ ਸਹਿ ਕੋਸਾ। ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ। ਮਨ ਮਹਿ ਸਿਮਰਨ ਕਰਿਆ, ਸਭ ਨਿਧਾਨ 10 ਅਸ਼ਟ ਸਿਧਾਨ। ਠਾਕੁਰ ਕਰ ਤਲ ਧਰਿਆ, ਜਨ ਨਾਨਕ ਬਲ ਬਲ ਸਦ ਬਲ ਜਾਈਐ। ਤੇਰਾ ਅੰਤ ਨਾ ਪਾਰਾ ਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਅਪਾਰਾ। ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਣਹਾਰਾ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਾਂ ਤੁਧ ਬਿਨ ਅਵਰ ਨ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵ ਹੈ ਤੁਧ ਜੀ, ਜਨ ਨਾਨਕ ਤਿਨ ਕੁਰਬਾਨਾ। ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਕਰੈ ਹਰ ਪੂਜਾ ਜੀ, ਤਪ ਹੈ ਜਪ ਹੈ ਬੇਅੰਤਾ। ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇ ਵਡ ਅਵਰ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਇ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਇ। ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋਈ। ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਂਡਾ ਸਾਈ, ਜੋ ਤੋ ਭਾਵੈ ਸੋਈ ਥੀਸੀ। ਜੋ ਤੂੰ ਦੇ ਸੋਈ ਹਉ ਪਾਈ ਰਹਾ। ਸਭ ਤੇਰੀ ਤੂੰ ਸਭਨੀ ਥਿਆਇਆ, ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਦਾ ਮਨ ਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ।
ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ। ਤੁਧ ਬਿਨ ਦੂਜਾ ਅਵਰ ਨ ਕੋਏ। ਤੂੰ ਕਰ ਕਰ ਵੇਖੈ ਜਾਣੈ ਸੋਏ। ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਪਹਿਲੇ ਨਿਵਾਸਾ। ਪਾਣੀ ਪਾਵਕ ਤਿਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੇ। ਹਮ ਦੇਖਾਂ ਤਹਿ ਡੂਬੀਅਲੇ। ਮਨ ਏਕ ਨਾ ਚੇਤ ਸਮੂੜ ਮਨਾ। ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਹੋ ਜਤੀ ਸਤੀ ਨਹੀਂ ਪੜਿਆ। ਮੂਰਖ ਮੁਗਦਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸ਼ਰਣਾ। ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾ। ਭਈ ਪ੍ਰਾਪਤ ਮਾਨੁਖ ਦੇ ਹੁਰੀਆ। ਗੋਬਿੰਦ ਮਿਲਣ ਕੀਏ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ। ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ ਰਹਾ। ਜਪ ਤਪ ਸੰਜਮ ਧਰਮ ਨਾ ਕਮਾਇਆ। ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ। ਸ਼ਰਨ ਪਰੇ ਕੀ ਰਾਖੋ ਸਰਮਾ। ਪਾਤਸ਼ਾਹੀ ਦਸਵੀਂ ਕਬਿਓ ਬਾਦਸ ਬੇਨਤੀ ਚੌਪਈ। ਹਮਰੀ ਕਰੋ ਹਾਥ ਦੇ ਰੱਛਾ। ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹਿ ਹਮਾਰਾ। ਆਪਣਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਬੈ ਤੁਮ ਕਾਹੋ। ਆਪ ਹਾਥ ਦੇ ਮੋਹਿ ਬਚਾਓ। ਸੁਖੀ ਬਸੈ ਮੋਰੋ ਪਰਿਵਾਰਾ। ਸੇਵਕ ਸਿੱਖ ਸਬੈ ਕਰਤਾਰਾ। ਮੋਰ ਅੱਛਾ ਨਿਜ ਕਰ ਦੈ ਕਰੀਐ। ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ। ਤੋਰ ਭਜਨ ਕੀ ਰਹਿ ਪਿਆਸ। ਤੁਮੈ ਛਾੜ ਕੋਈ ਅਵਰ ਨ ਧਿਆਉ। ਜੋ ਬਰ ਚਾਹੂੰ ਸੋ ਤੁਮ ਤੇ ਪਾਉ। ਸੇਵਕ ਸਿੱਖ ਹਮਾਰੇ ਤਾਰੀਐ। ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਦੇ ਮੁਝੈ ਉਬਰੀਐ। ਮਰਨ ਕਾਲ ਕਾ ਤਰਾਸ ਨਿਵਰੀਐ। ਹੂ ਜੋ ਸਦਾ ਹਮਾਰੇ ਪੱਛਾ। ਸ੍ਰੀ ਅਸਤੁਜ ਜੋ ਕਰਿਓ ਰੱਛਾ। ਰਾਖ ਲਿਓ ਮੋਇ ਰਾਖਣ ਹਾਰੇ। ਸਾਹਿਬ ਸੰਤ ਸਹਾਏ ਪਿਆਰੇ। ਦੀਨ ਬੰਦ ਦੁਸ਼ਟਨ ਕੇ ਹੰਤਾ। ਤੁਮ ਹੋ ਪੁਰੀ ਚਤੁਰ ਦਸ ਕੰਤਾ। ਕਾਲ ਪਾਏ ਬ੍ਰਹਮਾ ਬਪ ਧਰਾ। ਕਾਲ ਪਾਏ ਸਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ। ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ। ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ। ਨਮਸਕਾਰ ਹੈ ਤਾਹੇ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ। ਦੇਵ ਦੈਤ ਜਸ਼ਨ ਉਪਜਾਇਓ। ਆਦ ਅੰਤ ਕੈ ਅਵਤਾਰਾ। ਸੋਈ ਗੁਰੂ ਸਮਝੇ ਹੋ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ। ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਿਵ ਗੁਣ ਸੁਖ ਦਿਓ। ਸਤਰਨ ਕੋ ਪਲ ਮੋਹ ਬਦ ਕੀਓ। ਘਟ ਘਟ ਕੇ ਅੰਤਰ ਕੀ ਜਾਨਤ। ਭਲੇ ਬੁਰੇ ਕੀ ਪੀਰ ਪਛਾਨ। ਚੀਟੀ ਤੇ ਕੁੰਚਰ ਅਸਥੂਲਾ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ। ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ। ਘਟ ਘਟ ਕੇ ਪਟ ਪਟ ਕੀ ਜਾਨ। ਜਾਬਿਉਦ ਕਰਖ ਕਰਾ ਕਰਤਾਰਾ। ਪ੍ਰਜਾ ਧਰਤ ਤਬ ਦੇਹ ਅਪਾਰਾ। ਜਾਬਿਆ ਕਰਖ ਕਰਤ ਹੋ ਕਬਹੂ। ਤੁਮ ਮੈਂ ਮਿਲਤ ਦੇ ਧਰ ਸਭੂ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ।
आप आपनी बूझ उचारै, तुम सब ही ते रहत निरालम। जानत बेद भेद अर आलम, निरंकार निर्विकार निर्लंब, आद अनील अनाद असम। ताका मूढ़ उचारत भेदा, जाको भेव न पावत बेदा। ताको कर पाहन अनुमानत, महामूढ़ कछ भेद न जान। महादेव को कहत सदा शिव, निरंकार का सीनत न पे। आप अपनी बुध है जेती, बरनत भिन्न भिन्न तोहे तेती। तुमरा लखा न जाए पसारा, के बिद सजा प्रथम संसारा। एक रूप अनूप स्वरूपा, रंक भयो राव कही भूपा। अंडज जेरज सेतज कीनी, उत्पुज खान बहुर रच दीनी। कहूँ फूल राजा है बैठा, कहूँ सिमट भयो शंकर कैठा। सगरी सृष्टि दिखाए अचंभव, आद जुगाद स्वरूप स्वयं भव। अब रक्षा मेरी तुम करो, सिख्यो बार असिख संगरो। दुष्ट जिते उठवत उत्पाता, सकल मलेश करोरण कहता। जे अस्तुज तव शरणी परे, तिनके दुष्ट दुखत है मरे। पुरख जवन पग परे तिहारे, तिनके तुम संकट सब टारे। जो कल को एक बार त्याए है, ताके काल निकट नय। रक्षा होए ताहे सब काला, दुष्ट अरिष्ट टरे तत्काला। कृपा दृष्ट तन जाहे निहर हो, ताके ताप तनक मोह हर हो। रिद सिद्ध कर्मो सब होई, दुष्ट शास वै सकै न कोई। एक बार जिन तुम्हें संभारा, काल फांस ते ताहे उबारा। जिन नर नाम तिहारो कहा, दारद दुष्ट दोख ते रहा। खड़ग केत में शरण तिहारी, आप हाथ दे ले हो उबारी। सर्ब ठौर मोह हो सहाई, दुष्ट दोख ते ले हो बचाई। सवैया पाए गहे जब ते तुमरे, तब ते को आंक तरे नहीं आने। राम रहीम पुराण कुरान, अनेक कहे मत एक न माने। सिमरत शास्त्र वेद सबै, बहु भेद कहे हम एक न जाने। श्री असपान कृपा तुमरी कर, मैं ना कहयो सब तोहे बखाने। दोहरा सगल द्वार को छाड़ के, गहयो तोहारो द्वार। बाहे गहे की लाज आस, गोबिंद दास तोहार। सगल द्वार को छाड़ के, गहयो तोहारो द्वार। बाहे गहे की लाज आस, गोबिंद दास तोहार। राम कली महला तीजा, आनंद एक ओंकार सतगुर प्रसाद। आनंद पया मेरी माए, सतगुरु मैं पाया। सतगुर ता पाया सहज सेती, मन वजिया वाधाइया। राग रतन परवार परिया, शब्द गावण आइया। शब्दो ता गावो हरि केरा, मन जिनी वसाया। कह नानक आनंद होआ, सतगुरु मैं पाया। ए मन मेरेआ, तू सदा रहो हर नाले। हर नाल रहो तू मन मेरे,
ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ। ਜਿਸ ਦੇਹ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ। ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ। ਵਾਜੇ ਸ਼ਬਦ ਕਨੇਰੇ, ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਵਿਟਹੁ। ਜਿਸ ਦੀ ਆਏ ਵਡਿਆਈਆਂ, ਕਹੈ ਨਾਨਕ ਸੁਣੋ ਸੰਤੋ। ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਜਿਨ ਕੋ। ਸੇ ਨਾਮ ਹਰਿ ਕੈ ਲਾਗੇ, ਕਹੈ ਨਾਨਕ ਤਹ ਸੁਖ ਹੋਆ। ਤਿਤ ਘਰ ਅਨਹਦ ਵਾਜੇ, ਅਨੰਦ ਸੁਣੋ ਵਡ ਭਾਗਿਓ। ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਵਿਸੂਰੇ, ਦੁਖ ਰੋਗ ਸੰਤਾਪ ਉਤਰੇ। ਸੁਣੀ ਸਚੀ ਬਾਣੀ, ਸੰਤ ਸਾਜਨ ਭੈ ਸਰਸੇ। ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ। ਸਤ ਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ ਤੂਰੇ, ਸੁਣਤੇ ਪੁਨੀਤ ਕਹਤੇ ਪਵਿੱਤ। ਸਤ ਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ ਤੂਰੇ। ਮੁੰਦਾਵਣੀ ਮਹੱਲਾ ਪੰਜਵਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੇ ਆਧਾਰੋ। ਜੇ ਕੋ ਖਾਵੇ ਜੇ ਕੋ ਪੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਜੀ ਨਹਿ ਜਾਈ, ਨਿਤ ਨਿਤ ਰਾਖੇ ਔਰ ਤਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀ ਤੋਈ। ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਇਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਤਰਸ ਪਇਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਦੇ ਪਾਵਨ ਹਜ਼ੂਰੀ ਵਿੱਚ ਬੈਠੇ ਹੋਏ ਗੁਰੂ ਰੂਪ ਗੁਰੂ ਸਾਧ ਸੰਗਤ ਜੀ, ਆਓ ਸਾਰੇ ਹੀ ਰਲ ਮਿਲ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਹੀ ਸੰਗਤ ਨੂੰ ਜੀ ਆਇਆਂ ਨੂੰ ਆਖਦੇ ਹਾਂ। ਸੋ ਸਾਧ ਸੰਗਤ ਜੀ, ਜੋ ਰਹਿਰਾਸ ਸਾਹਿਬ ਜੀ ਦਾ ਪਾਠ ਤੋਂ ਉਪਰੰਤ ਜੋ ਆਪਣੇ ਲੋਕਲ ਜਥੇ ਭਾਈ ਸਾਹਿਬ ਪਰਮਿੰਦਰ ਸਿੰਘ ਤਕਰੀਬਨ 6:45 ਤੱਕ ਕੀਰਤਨ ਕਰਨਗੇ। ਉਪਰੰਤ ਭਾਈ ਸਾਹਿਬ ਹਰਿੰਦਰ ਸਿੰਘ ਨਿਰਵੈਰ ਖਾਲਸਾ ਜਥਾ ਹਾਜ਼ਰੀ ਭਰਨਗੇ। ਸੁਣਨ ਦੀ ਕਿਰਪਾਲਤਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਵਾਹਿਗੁਰੂ, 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 ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, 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 ਵਾਹਿਗੁਰੂ ਜੀ, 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 ਵਾਹਿਗੁਰੂ, ਵਾਹਿਗੁਰੂ, ਉਡੋ ਨਾ ਕਾਗਾ ਕਾਰੇ, ਉਡੋ ਨਾ ਕਾਗਾ ਕਾਰੇ, ਉਡੋ ਨਾ ਕਾਗਾ
गा गा रे, उठो न का गा गा रे। बेग मिली जे अपने राम प्यारे, बेग मिली जे अपने राम प्यारे, उठो ना कागा कारे, उठो ना कागा कारे, उठो ना कागा कारे, उठो ना कागा कारे। पंथ निहारे कामनी, लोचन भरी ले उसासा, पंथ निहारे कामनी, लोचन भरी ले उसासा, उड़ना भीजे पग न खिसे, हर दर्शन की आशा, हर दर्शन की आशा, हर दर्शन की आशा, उठो ना कागा कारे, उठो ना कागा कारे, उठो ना कागा कारे, उठो ना कागा कारे। बेग मिली जे अपने राम प्यारे, बेग मिली जे अपने राम प्यारे, उठो ना कागा कारे, उठो ना कागा कारे, उठो ना कागा कारे, उठो ना कागा कारे। कहे कबीर जीवन पद कारण, हर की भगत करी जय। कहे कबीर जीवन पद कारण, हर की भगत करी जय। एक आधार नाम नारायण, रसना राम रविजय, जी रसना राम रविजय, रसना राम रविजय। उठो ना कागा कारे, उठो ना कागा कारे, उठो ना कागा कारे, उठो ना कागा कारे। बेग मिली जय अपने राम प्यारे,
बेग मिली जय अपने राम प्यारे, उठो ना कागा कारे, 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 उठो ना कागा कारे। नाम प्रभु का लागा मीठा, नाम प्रभु का, नाम प्रभु का लागा मीठा, नाम प्रभु का। नाम प्रभु का लागा मीठा, नाम प्रभु का, नाम प्रभु का लागा मीठा, नाम प्रभु का, नाम प्रभु का लागा मीठा, नाम प्रभु का, नाम प्रभु का लागा मीठा, नाम प्रभु का। संत संग अंतर प्रभ डिठा, नाम प्रभु का, संत संग अंतर प्रभ डिठा, नाम प्रभु का, संत संग अंतर प्रभ डिठा, नाम प्रभु का, संत संग अंतर प्रभ डिठा, नाम प्रभु का। नाम प्रभु का लागा मीठा, नाम प्रभु का, नाम प्रभु का लागा मीठा, नाम प्रभु का, नाम प्रभु का लागा मीठा, नाम प्रभु का, नाम प्रभु का लागा मीठा, नाम प्रभु का। संत संग अंतर प्रभ डिठा, नाम प्रभु का, संत संग अंतर प्रभ डिठा, नाम प्रभु का, संत संग अंतर प्रभ डिठा, नाम प्रभु का, संत संग अंतर प्रभ डिठा, नाम प्रभु का। सगल समग्री एकस घट माहे, सगल समिग्री एकस घट माहे, अनक रंग नाना दृष्टा है। अनक रंग नाना दृष्टा है, नौनिध अमृत प्रभ का नाम। नौनिध अमृत प्रभ का नाम, देही इसका विश्राम।
देही में इसका विश्राम। नाम प्रभु का लगा मीठा, नाम प्रभु का, नाम प्रभु का लगा मीठा, नाम प्रभु का, नाम प्रभु का लगा मीठा, नाम प्रभु का, नाम प्रभु का लगा मीठा, नाम प्रभु का। संत संग अंतर प्रभ डिठा, नाम प्रभु का, संत संग अंतर प्रभ डिठा, नाम प्रभु का, संत संग अंतर प्रभ डिठा, नाम प्रभु का, संत संग अंतर प्रभ डिठा, नाम प्रभु का। सुन समाद अनहत तहनाद, सुन समाद अनहत तहनाद, कहन न जाई अचरज बिस्माद। कहन न जाई अचरज बिस्माद, तिन देखिया जिस आप दिखाए। तिन देखिया जिस आप दिखाए, नानक तिस जन सोजी पाए। नानक तिस जन सोजी पाए। नाम प्रभु का लगा मीठा, नाम प्रभु का, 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 नाम प्रभु का, नाम प्रभु का, नाम प्रभु का। संत संग अंतर प्रभ डिठा, नाम प्रभु का, संत संग अंतर प्रभ डिठा, नाम प्रभु का, संत संग अंतर प्रभ डिठा, नाम प्रभु का, संत संग अंतर प्रभ डिठा, नाम प्रभु का। नाम प्रभु का लगा मीठा, नाम प्रभु का, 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 मीठा नाम प्रभु का, मीठा नाम प्रभु का। वाहिगुरु जी का खालसा, वाहिगुरु जी की फतेह। सतगुरु दे पावन हजूरी विच बैठी हुई गुरु रूप गुरु साध संगत जी, आओ सारे ही रल मिल के फतेह बुलाओ। वाहिगुरु जी का खालसा, वाहिगुरु जी की फतेह।
ਭਾਈ ਸਾਹਿਬ ਗਿਆਨੀ ਪਰਮਿੰਦਰ ਸਿੰਘ ਅਤੇ ਜਥੇ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਕੀਰਤਨ ਦੀ ਹਾਜ਼ਰੀ ਭਰੀ ਹੈ। ਸੋ ਸਾਧ ਸੰਗਤ ਜੀ, the moment that we have waited all this while, the moment has come. Sath Sangat ji, we have today with us Mahan Kathawachik Bhai Harinder Singh, Nirvair Khalsa Jatha. Here in Darbar Sahib of Gurdwara SAHIB SEREMBAN, ਪਿਛਲੇ ਦਿਨ from ਵੀਰਵਾਰ ਤੋਂ ਲੈ ਕੇ ਐਤਵਾਰ ਤੱਕ ਭਾਈ ਸਾਹਿਬ ਉਹਨਾਂ ਨੇ ਗੁਰਦੁਆਰਾ ਸਾਹਿਬ ਕਾਜੰਗ ਵਿਖੇ ਹਾਜ਼ਰੀ ਭਰੀ ਹੈ। ਸੋ ਇਸ ਵੇਲੇ ਸਾਡੇ ਪਾਸ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਹਨ। ਸੋ ਉਹਨਾਂ ਪਾਸ ਬੇਨਤੀ ਹੈ ਵੀ ਕੀਰਤਨ ਦੀ ਤਾਬਿਆ 'ਤੇ ਆ ਕੇ ਬਹਿ ਜਾਣ। ਜੋ ਉਹਨਾਂ ਦਾ ਸਮਾਗਮ ਹੈਗਾ ਹੈ 6:45 ਤੋਂ ਲੈ ਕੇ 6:45 ਤੋਂ ਲੈ ਕੇ 8:30 ਵਜੇ ਤੱਕ ਕੀਰਤਨ ਅਤੇ ਕਥਾ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕਰੂਗੇ। ਸੋ ਸਾਡੇ ਵੱਲੋਂ ਇੱਕ ਬੇਨਤੀ ਹੈ ਵੀ ਬਹੁਤ ਹੀ ਸਾਰੀ ਸੰਗਤ ਇਜ਼ ਕਮਿੰਗ ਔਨ ਦਾ ਵੇ। ਜੇ ਤੁਹਾਡਾ ਕੋਆਪਰੇਸ਼ਨ ਦੇ ਨਾਲ ਕੈਨ ਵੀ ਮੂਵ ਫਾਰਵਰਡ ਅ ਬਿਟ, ਜਸਟ ਅ ਫਿਟ ਫਾਰਵਰਡ, ਐਟ ਲੀਸਟ ਵੀ ਹੈਵ ਸਪੇਸ ਫॉर ਦੋਜ਼ ਹੂ ਆਰ ਕਮਿੰਗ, ਵੀ ਕੈਨ ਸਿਟ ਐਟ ਦ
ਵਾਹਿਗੁਰੂ। ਆਵਾਜ਼ ਘੱਟ ਆਵਾਜ਼। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਾਰੀ ਸੰਗਤ ਨਾਲ। Don't be shy, guys. I know it's Sunday evening. You're thinking about work in the morning. But start your week off. ਗੱਜ ਕੇ ਵੀਕ ਦਾ ਸ਼ੁਰੂਆਤ ਕਰਨਾ ਆਪਾਂ। ਸਿਮਰਨ ਕਰੋ ਸਾਰੇ। ਉੱਚੀ ਬੋਲਿਓ ਥੋੜਾ ਜਿਹਾ, ਗੱਜ ਕੇ ਥੋੜਾ ਜਿਹਾ ਬੋਲਿਓ। ਭੈਣਾਂ ਵੀ ਵੀਰ ਵੀ ਸੰਗਤ ਆ ਰਹੀ ਆ, ਦੂਰੋਂ ਨੇੜਿਓਂ ਚੱਲ ਕੇ ਸੰਗਤ ਆ ਰਹੀ ਆ। I think by 7 o'clock ਸੰਗਤ ਆ ਜਾਏਗੀ ਦਰਬਾਰ ਵਿੱਚ ਸਾਰੀ, ਜਿੰਨੀ ਆ ਰਹੀ ਆ। ਪਰ ਆਪਾਂ ਕੋਸ਼ਿਸ਼ ਕਰਨਾ ਕੋਈ ਆਵੇ ਕੋਈ ਨਾ ਆਵੇ, we here and that's the main thing in the Guru's presence. ਆਪਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਬੈਠੇ ਆ। we're all gonna sing along. ਹਨ ਆਵਾਜ਼ ਠੀਕ ਹੈ, ਠੀਕ ਆ ਪਿਆਰੇ। ਵਾਹਿਗੁਰੂ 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 ਵਾਹਿਗੁਰੂ। Everyone together, louder. Bolo Vaheguru, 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 ਜਪੋ ਜੀ ਵਾਹਿਗੁਰੂ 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 ਜਪੋ ਜੀ ਵਾਹਿਗੁਰੂ ਗੱਜ ਕੇ ਵਾਹਿਗੁਰੂ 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 ਜਪੋ ਜੀ ਵਾਹਿਗੁਰੂ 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 ਲਾਊਡਰ ਵਾਹਿਗੁਰੂ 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 ਜੀ ਵਾਹਿਗੁਰੂ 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 ਬੋਲੋ ਵਾਹਿਗੁਰੂ ਵਾਹਿਗੁਰੂ ਸਾਜਨੜਾ ਮੇਰਾ ਸਾਜਨੜਾ ਨਿਕਟ ਖਲੋਇੜਾ ਮੇਰਾ ਸਾਜਨੜਾ
ਸਾਜਨੜਾ ਮੇਰਾ ਨਿਕਟ ਖਲੋੜਾ ਮੇਰਾ ਸਾਜਨ। ਸਾਰੀ ਸੰਗਤ ਗੱਜ ਕੇ ਸਾਜਨੜਾ ਮੇਰਾ ਸਾਜਨੜਾ ਖਲੋੜਾ ਮੇਰਾ ਸਾਜਨੜਾ ਸਾਜਨੜਾ ਮੇਰਾ ਸਾਜਨੜਾ ਨਿਕਟ ਖਲੋੜਾ ਮੇਰਾ ਸਾਜਨੜਾ। ਕਰੋ ਕਿਰਪਾ ਸਾਜਨੜਾ ਮੇਰਾ ਨਿਕਟ ਖਲੋੜਾ ਮੇਰਾ ਸਾਜਨੜਾ ਮੇਰਾ ਸਾਜਨੜਾ ਨਿਕਟ ਖਲੋੜਾ ਮੇਰਾ ਸਾਜਨੜਾ ਸਾਜਨੜਾ ਮੇਰਾ ਸਾਜਨੜਾ ਨਿਕਟ ਖਲੋੜਾ ਮੇਰਾ ਜਾਨੀਅੜਾ ਹਰ ਜਾਨੀਅੜਾ ਕਰੋ ਕਿਰਪਾ ਜਾਨੀਅੜਾ ਜਾਨੀਅੜਾ ਹਰ ਜਾਨੀਅੜਾ ਹਰ ਨੈਣ ਅਲੋਇੜਾ ਹਰ ਜਾਨੀਅੜਾ ਸਾਜਨੜਾ ਮੇਰਾ ਸਾਜਨੜਾ ਨਿਕਟ ਖਲੋੜਾ ਮੇਰਾ ਸਾਜਨੜਾ ਸਾਰੀ ਸੰਗਤ ਸਾਜਨੜਾ ਮੇਰਾ ਸਾਜਨੜਾ। ਸਾਰੀ ਸੰਗਤ ਸਾਜਨੜਾ ਮੇਰਾ ਸਾਜਨੜਾ ਨਿਕਟ ਖਲੋੜਾ ਮੇਰਾ ਸਾਜਨੜਾ। ਬੋਲੋ ਵਾਹਿਗੁਰੂ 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 ਬੋਲੋ ਹਾਂਜੀ ਵਾਹਿਗੁਰੂ। youngest to the eldest, everybody together bolo sangiyo na pyareo, don't be shy, everybody sing along. ਹਾਂਜੀ ਵਾਹਿਗੁਰੂ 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 ਗੱਜ ਕੇ ਨਿਕਟ ਖਲੋੜਾ ਮੇਰਾ ਸਾਜਨੜਾ ਜਾਨੀਅੜਾ ਹਰ ਜਾਨੀਅੜਾ ਨੈਣੀਆਂ ਲੋਇੜਾ ਹਰ ਜਾਨੀਅੜਾ ਗੱਜ ਕੇ ਬੋਲੋ ਅਤੀ ਅੰਮ੍ਰਿਤ ਪ੍ਰਗੂੜਾ ਨਾਲੀ ਹੋਵੰਦਾ ਲਹਿ ਨਾ ਸਕੰਦਾ
हर साजन सब के निकट खड़ा। साजनड़ा मेरा साजनड़ा, साजनड़ा मेरा साजनड़ा मेरा साजनड़ा, बोलो साजनड़ा मेरा साजनड़ा, निकट खलोएड़ा मेरा साजनड़ा, साजनड़ा मेरा साजनड़ा, निकट खलोएड़ा मेरा साजनड़ा। वाहेगुरु वाहेगुरु वाह। सारी संगत, everyone together, बोलो बोलो वाहेगुरु, बोलो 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 बोलो, हाँ जी हाँ जी। वाहेगुरु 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 वाहे। Everyone together. वाहे वाहेगुरु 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 गुरु बोलो वाह। वाहेगुरु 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 जी वाहेगुरु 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 बोलो वाहेगुरु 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 बोलो वाह वाह। सारी संगत नहीं बोल रही यार, कमाल करती तुसी। वाहेगुरु
ਵਾਹਿਗੁਰੂ ਜੈ ਜੈ ਭੇਖੋ ਤਹ ਹਜੂਰ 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 ਜੈ ਜੈ ਭੇਖੋ ਦੂਰ ਕਤੂ ਨ ਜਾਈ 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 ਜੀ ਦੂਰ ਕਤੂ ਨ ਜਾਈ ਦੂਰ ਕਤੂ ਨ ਜਾਈ ਜੈ ਜੈ ਭੇਖੋ ਤਹ ਹਜੂਰ ਜੈ ਜੈ ਭੇਖੋ ਤਹ ਹਜੂਰ ਜੈ ਜੈ ਭੇਖੋ ਤਹ ਹਜੂਰ ਬੋਲੋ ਜੈ ਜੈ ਭੇਖੋ ਤਹ ਹਜੂਰ ਜੈ ਜੈ ਭੇਖੋ ਦੂਰ ਕਤੂ ਨ ਜਾਈ ਦੂਰ ਕਤੂ ਨ ਜਾਈ ਦੂਰ ਕਤੂ ਨ ਜਾਈ ਦੂਰ ਕਤੂ ਨ ਜਾਈ ਬੋਲੋ ਦੂਰ ਕਤਹੁ ਨ ਜਾਈ ਵਾਹ ਵਾਹ ਦੂਰ ਕਤਹੁ ਨ ਜਾਈ ਦੂਰ ਕਤੂ ਨ ਜਾਈ ਜੈ ਜੈ ਭੇਖੋ ਤਹ ਹਜੂਰ ਜੈ ਜੈ ਭੇਖੋ ਤਹ ਹਜੂਰ ਜੈ ਜੈ ਭੇਖੋ ਤਹ ਹਜੂਰ ਵਾਹ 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 ਜੈ ਜੈ ਭੇਖੋ ਤਹ ਹਜੂਰ। ਆਓ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਦੁਆਰਾ ਆਈਏ ਕਿਸੇ ਦੀ ਰਸਨਾ ਵਾਂਝੀ ਨਾ ਰਵੇ ਇੱਕੋ ਵਾਰ ਕਹਿਣ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ We're sitting in the presence of Guru Granth Sahib Maharaj. We're privileged, we're lucky to be here. But lucky udo hovange when luck doesn't just come like that is when you actually put hard work into it. ਆਮ ਕਰਕੇ ਅੱਜ ਕੱਲ we say law of attraction. ਮੈਂ ਕਹਿੰਦਾ ਹੁੰਦਾ ਤੂੰ ਘਰ ਬੈਠਾ ਕਹੀ ਚੱਲ you're sitting at home and you're saying ਮੈਨੂੰ ਗੱਡੀ ਮਿਲ ਜੇ you're not going to attract a car like that, are you guys? ਘਰ ਬੈਠਾ ਤੂੰ ਕਹੀ ਜਾਵੇਂ ਮੈਨੂੰ ਘਰ ਮਿਲ ਜੇ you're not going to attract a house by just thinking of it. Law of attraction actually means law of dedication. When you want to attract something, you think of it, and from that one thought, many thoughts rise. ਹੁਣ ਜਿਵੇਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇਕ ਗੁਰ ਕੀ ਸਾਰੇ ਥੋੜੇ ਐਕਟਿਵ ਹੋਵੋ ਯਾਰ ਆਪਾਂ ਦਿਨੇ ਵੀ ਦੀਵਾਨ ਲਾਇਆ ਤਾਂ ਹੁਣ ਸ਼ਾਮ ਦਾ ਵੀ ਆ ਮੈਂ ਵੇਖ ਰਿਹਾ everybody sitting because they've probably been tired because of ਸਮਾਗਮਸ ਇੱਥੇ ਵੀ ਸਮਾਗਮ ਹੋਇਆ 2-3 ਦਿਨਾਂ ਵਾਸਤੇ ਸਮਾਗਮ ਹੋਇਆ but I want everybody to be so loud that you can't hear me from the mic. ਮੈਂ ਵੀਰ ਨੂੰ ਕਹਿ ਰਿਹਾ ਆਵਾਜ਼ ਹੋਰ ਕਰ ਮੇਰੀ ਆਵਾਜ਼ ਕੀਤੀ ਵੀ ਘੱਟ ਪੈ ਜੇ ਸੰਗਤ ਦੀ ਆਵਾਜ਼ ਆਵੇ ਮੱਤ ਵਿੱਚ ਬੋਲੋ ਮੱਤ ਵਿੱਚ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ Now you're sitting at home, law of attraction, I want a house, for example. Guru Ji says in your understanding ਇੱਕ ਸਿੱਖਿਆ ਪਾ ਲੈ ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ by understanding that wisdom, knowledge, ਗਿਆਨ ਗੁਰੂ ਦਾ ਇੱਕ ਸਿੱਖਿਆ ਸ਼ਬਦ ਲੈ ਕੇ ਤਾਂ ਪਾਸ਼ਾ ਬਾਣੀ ਚ ਕੀ ਕਹਿੰਦੇ ਨੇ ਉਦਮ ਕਰਿੰਦਿਆਂ ਜੀਓ ਤੂੰ ਕਮਾਵਦਿਆਂ ਸੁਖ ਪੁੰਜ Put effort in what you do. The only way you will get rewards is not because of luck,
is because of hardship, hard work. And ਜਦੋਂ ਆਪਾਂ ਉਦਮ ਕਰਾਂਗੇ ਤਾਂ ਸੱਚ ਜਾਣਿਓ ਪਿਆਰਿਓ ਉਹ ਸਿੱਖਿਆ ਸਾਡੇ ਅੰਦਰ ਆ ਗਈ, ਮਤ ਵਿੱਚ ਅੰਡਰਸਟੈਂਡਿੰਗ ਆਈ, ਐਂਡ ਫਰਮ that one teaching many ਹੀਰੇ ਜਵਾਹਰਾਤ will rise. ਮਤ ਵਿੱਚ ਰਤਨ ਜਵਾਹਰ ਮਾਣਿਕ gems will be born within your mind. Understanding ਕਿਵੇਂ? You will say, okay, to buy this house I need to do this. To buy this house I need to do this. I need to work extra hours, or I need to invest, or I need to go to the bank and get a loan. These understandings will come after, before you need to put that one sikhya in your mindset, which is uddam karindeya jiyo tu kamawadeya sukh panj. And ਜਿੰਨੀ ਜ਼ਿਆਦਾ ਮਿਹਨਤ ਕਰੂੰਗਾ ਉਨਾ ਜ਼ਿਆਦਾ ਫਲ ਮਿਲੇਗਾ। ਮਿਹਨਤ ਨੂੰ ਫਲ ਨਹੀਂ ਪਿਆਰਿਓ। ਹੁਣ ਮੈਂ ਘਰ ਬੈਠਾ ਹੋਵਾਂ ਤਾਂ ਕਹੀ ਜਾਵਾਂ ਕਿ ਮੇਰਾ ਕੰਮ ਚੱਲ ਜੇ ਘਰ ਬੈਠਿਆਂ ਦਾ ਚੱਲ ਜੇਗਾ। ਹੁਣ ਥੋੜੇ ਦੱਸਾਂ ਕੀ ਕਹਿਣਗੇ, ਕੋਵਿਡ ਵੇਲੇ ਚੱਲਦੇ ਹੀ ਸੀ, ਆਖੋ ਸਤਨਾਮ। ਕੋਵਿਡ ਵੇਲੇ ਘਰ ਹੀ ਬੈਠੇ ਸੀ, ਕਿਹੜਾ ਬਾਹਰ ਜਾ ਰਹੇ ਸੀਗੇ। ਪਰ ਕੰਪਿਊਟਰ ਔਨ ਕਰਨਾ ਪੈਂਦਾ ਸੀ ਕਿ ਨਹੀਂ ਕਰਨਾ ਪੈਂਦਾ ਸੀ, ਕਿ ਰਜਾਈ ਵਿੱਚ ਬੁੱਕਲ ਮਾਰ ਕੇ ਪਿਆ ਰਿਹਾ ਸਾਰਾ ਦਿਨ। ਕੰਮ ਆਪ ਕਰਨਾ ਪਿਆ ਨਾ ਜੀ। And that's why Maharaj says in Gurbani, apna hathi apna ape hi kaaj sawari hai. We say to Guru Sahib, mere kaarj ras kar, hey Pasha mere kaarj ras kar. And you know what Guru Ji says? Aap kar rakho satnaam, apna hathi apna ape hi kaaj sawari hai. Do it yourself. DIY, do it yourself. We go to people like myself that wear chole. We go to people like us and say, Gyani ji, Bhai Sahib ji, please do ardas for me that my work happens. And you give me 20 ringgits, I put it in my pocket and I go home. Wow, done. Kam ban gaya mera. Par idda nahi pyareo. Ardas aap kar. Ji ki birtha hoye so gur pay ardas kar. Karwa nahi kiya Maharaj ne. ਮਾਂ ਪੁੱਤ ਦੀ ਅਰਦਾਸ ਕਰ ਰਹੀ ਆ, ਜੀ ਕੀ ਬਿਰਥਾ ਹੋਏ, whatever the state of mind is the mother's for the child. Can I take that place for the mother? ਬੋਲੋ ਪਿਆਰਿਓ। ਮਾਂ ਦਾ ਪੁੱਤ ਆ, ਗਲਤ ਪਾਸੇ ਲੱਗ ਗਿਆ, ਡਰੱਗਾਂ 'ਚ ਪੈ ਗਿਆ, ਮਾਂ ਰੋ ਰਹੀ ਆ, ਮੇਰੇ ਵਰਗੇ ਕੋਲ ਆਈ, ਕਹਿੰਦੀ ਅਰਦਾਸ ਕਰ ਵੀਰ ਜੀ, ਤਾਂ ਮੈਂ ਰੋ ਕੇ ਕਰਾਂਗਾ? ਮੈਨੂੰ ਤਾਂ ਪਤਾ ਨਹੀਂ ਤੇਰਾ ਪੁੱਤ ਕੌਣ ਹੈ, ਮੈਨੂੰ ਤਾਂ ਪਤਾ ਨਹੀਂ ਕੀ ਅਟੈਚਮੈਂਟ ਹੈ। Maharaj says the state of mind ardas you need to do within yourself. Ji ki birtha hoye so gur pay ardas kar, meaning that you need to uplift yourself. Ardas is arj te das. You know when you split the word ardas up, ardas, das means slave, arj means request. You know when you request someone, one is ordering someone and one is requesting someone. You can tell the difference, can't you guys? Yes or no? Bolo pyareo, yes or no? We can tell, can't we? When someone is ordering us to do something, we can tell. When someone is asking something, we can tell. And Pasha says, Das means slave. Arj is within your mind. Where is God? Bolo pyareo, Rab kithe a? Bolo, Rab kithe a? Haan. ਦੁਨੀਆ ਕਹਿੰਦੀ ਸੀ ਉੱਪਰ ਵਾਲਾ ਜਾਣੇਗਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅੰਦਰ ਵਾਲਾ ਜਾਣਦਾ। ਅੰਡਰਸਟੈਂਡ, ਰੈਕਗਨਾਈਜ਼ ਯੋਰਸੈਲਫ। ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ। ਪਰ ਦੁੱਖ ਦੀ ਗੱਲ ਦੱਸਾਂ ਕੀ ਆ ਪਿਆਰਿਓ, what upsets us the most, when we came into this world, we were born, ਬੱਚੇ ਸੀ, ਜਨਮ ਲਿਆ ਤਾਂ ਬੱਚੇ ਨੇ ਮਾਂ ਨੂੰ ਪਛਾਣ ਲਿਆ। ਅੱਜ ਦਿਨੇ ਪਰਿਵਾਰਿਕ ਆਇਆ ਮੇਰੇ ਕੋਲ, ਕਹਿਣ ਲੱਗੇ ਬੱਚੇ ਨਾਲ ਫੋਟੋ ਖਿੱਚਣੀ ਆ। I think the kid must only be about 4 months or something, 4-5 months. ਉਹਨਾਂ ਨੇ ਬੱਚਾ ਫੜਾਇਆ, ਉਹ ਰੋ ਲੱਗਾ ਪਿਆ ਉੱਚੀ ਉੱਚੀ। ਤਾਂ ਮੈਂ ਕਿਹਾ ਇਹਨੂੰ ਇੰਨੀ ਪਛਾਣ ਆ ਮਾਂ ਦੀ। ਮਾਂ ਕੋਲ ਫੜਾਇਆ ਤਾਂ ਚੁੱਪ ਹੋ ਗਿਆ, ਪਛਾਣ ਲਿਆ ਹਨਾ ਮਾਂ ਨੂੰ। The smell of the mother, the sense of the mother. ਤਾਂ ਮੈਂ ਵਾਪਸ ਬੱਚਾ ਫੜਾਇਆ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਪਿਆਰਿਓ ਕਿ ਪਛਾਣ ਲਿਆ ਮਾਂ ਨੂੰ, ਵੱਡਾ ਹੋਇਆ ਪਿਓ ਨੂੰ ਪਛਾਣ ਲਿਆ। We recognized our father. As you get older, you recognize your brothers and sisters. As you get older, you recognize your friends. ਸਰਕਲ ਵੱਡਾ ਹੁੰਦਾ ਹੈ ਨਾ ਜੀ, ਕਨੈਕਸ਼ਨਸ ਬਣਦੇ ਨੇ, you recognize people. But ਮਾਫ ਕਰਿਓ ਪਿਆਰਿਓ, we don't recognize ourselves. Yes or no? We become 50, 60, 70 years old and we're sitting there, ਯਾਰ ਦੁੱਖ ਹੀ ਬੜਾ ਜ਼ਿੰਦਗੀ 'ਚ,
ਦੁੱਖ ਕਿਉਂ ਆ? ਕਿਉਂਕਿ ਤੂੰ ਆਪਣੇ ਆਪ ਨੂੰ ਨਹੀਂ ਪਛਾਣਿਆ। ਗੁਰੂ ਨਾਨਕ ਪਾਤਸ਼ਾਹ explains to us, ਮਨ ਤੂੰ ਜੋਤ ਸਰੂਪ ਹੈ। Understand yourself. You are the ਸਰੂਪ of that oneness. If we say the creation, the law of nature, the universal one is Paramatma, ਕੋਈ ਰੱਬ ਕਹਿ ਰਿਹਾ, ਕੋਈ energy ਕਹਿ ਰਿਹਾ, ਕੋਈ ਅੱਲਾ ਕਹਿ ਰਿਹਾ, ਕੋਈ ਵਾਹਿਗੁਰੂ ਕਹਿ ਰਿਹਾ, but it's all referred to that one universal energy. And are we part of the creation? ਬੋਲੋ ਪਿਆਰਿਓ, ਆਪਾਂ ਕੁਦਰਤ ਦਾ ਹਿੱਸਾ ਹਾਂ। ਕਹੋ ਕਬੀਰ ਤੂੰ ਰਾਮ ਕੀ ਅੰਸ। You are part of that ਰਮਿਆ ਹੋਇਆ one. And if we believe we are part of the Kudrat and Balhari Kudrat Vasya in the creation, Vaheguru, the oneness resides, then that means Vaheguru resides within us. Wow. ਸਾਡੇ ਵਿੱਚ ਵੀ ਉਹ ਰੱਬ ਹੈ। And ਜਦੋਂ ਇਹ ਸਮਝ ਲਿਆ ਕਿ ਆਪ ਕਰਨਾ, ਅੰਦਰ ਅਰਦਾਸ ਕਰ ਰਹੇ ਹਾਂ, ਅਰਜ we're doing it from inside, and what will that bring within us? Empowerment. What will bring within us? Motivation. When we do ardas from inside, what will bring in within us? Empowerment, guys. We will uplift ourselves. Aj mare a. You go and sit with someone, dukhi dukh, listan lagiyan ne lukhan diyan. But when you empower yourself, you say, yaar, dukh aayega, vekh laange, aime kyun marya firda hai? We sometimes are waiting for the pain to come. We're calling it, aaja. ਹਲੇ ਆਈ ਵੀ ਨਹੀਂ ਹੁੰਦੀ ਪ੍ਰੋਬਲਮ। ਆਪਾਂ ਘਰ ਬੈਠੇ ਕਹਿੰਦੇ ਆ, ਯਾਰ ਕੁਝ ਹੋਇਆ ਨਹੀਂ ਆਸ ਵੀਕ ਵਧੀਆ ਜਿਹੀ ਲੰਘ ਗਈ, ਇਦਾਂ ਮੇਰੇ ਨਾਲ ਹੁੰਦਾ ਨਹੀਂ ਕਦੇ। Some people call problems because they think about them so much. The more and more you attract, look, law of attraction. The more and more you attract, that energy is going to come to you because you will find a way to find a problem, won't you? Yes or no, guys? ਹੁਣ ਮੈਂ ਇੱਥੇ ਬੈਠਾ ਰਵਾਂ, ਪ੍ਰੋਬਲਮ ਨਹੀਂ ਹੈਗੀ, ਮੇਰੇ ਮਾਈਂਡ ਨੇ ਪ੍ਰੋਬਲਮ ਨੂੰ ਲੱਭ ਲੈਣਾ। ਮੇਰੀ ਮਾਈਂਡ ਨੇ ਕਿਤੇ ਨਾ ਕਿਤੇ ਪ੍ਰੋਬਲਮ ਫਾਊਟ ਲੱਭ ਲੈਣੀ ਆ। We're sitting here. If you've come to understand, you will understand. If you've come to enjoy yourself, you will enjoy yourself. ਜੇ ਤੁਸੀਂ ਕੀਰਤਨ ਕਰਨ ਆਏ ਆ, ਤੁਸੀਂ ਕੀਰਤਨ ਕਰ ਲਓਗੇ, ਪਰ ਜੇ ਮੇਰੇ ਵਿੱਚ ਗਲਤੀਆਂ ਲੱਭਣ ਆਏ ਆ, ਤੁਸੀਂ ਗਲਤੀਆਂ ਵੀ ਬੋਲੋ ਪਿਆਰਿਓ ਲੱਭ ਲਓਗੇ। I'm not perfect. ਲੱਭ ਲਓਗੇ ਹਨਾ ਗਲਤੀਆਂ, we'll find faults in everyone. But ਜੇ ਗੁਣ ਲੈਣਾ, the way ਗੁਰਬਾਣੀ says, ਸਾਂਝ ਕੀਜੈ ਗੁਣੈ ਕੇਰੀ ਛੋੜ ਅਵਗੁਣ ਚੱਲੀਐ. Take those qualities. ਗੁਣਾਂ ਦੀ ਸਾਂਝ ਪਾਈਏ, ਗੁਣ ਲੈ ਕੇ ਜ਼ਿੰਦਗੀ 'ਚ ਅੱਗੇ ਵਧੀਏ। Have you ever played snakes and ladders? No? Come on guys, a bit active energy yaar. Yes or no? ਖੇਡਿਆ ਨਾ snakes and ladders. When you land on the snake's head, what happens? You go down. When you go on the ladder, what happens? You go up, don't you? ਮੈਂ ਕਹਿੰਦਾ ਗੁਰਬਾਣੀ ਨੇ ਤਾਂ ਕਮਾਲ ਕਰਤੀ ਸਾਨੂੰ ਸਮਝਾ ਕੇ। ਮਹਾਰਾਜ says, you know, when you have downfalls, ਜਦੋਂ ਔਗਣ ਹੁੰਦੇ ਨੇ ਜ਼ਿੰਦਗੀ 'ਚ, ਤਾਂ ਬੰਦਾ ਸੱਪ ਬਣਿਆ ਫਿਰਦਾ ਹੈ। ਸੱਪ। You know, when you, I don't know if you use the slang here, but back in UK, we say when someone backstabs you or talks behind your back, we say, what a snake. Why? Because he's going around and just spreading poison. We say that. Do you guys say that as well? Sap jiha banda hai, snake. And in Gurbani, Maharaj explains the ladder as well. Sant ka marg dharm ki paudi, sant ka marg, बोलो बोलो, संत का मार्ग धर्म की पौड़ी, संत का मार्ग धर्म की पौड़ी, को वड पागी पाए, को वड पागी पाए, बोलो को वड पागी पाए, को वड पागी पाए. Maharaj says that ladder of righteous acts, ਜਦੋਂ ਜ਼ਿੰਦਗੀ 'ਚ ਗੁਣ ਲੈ ਕੇ ਆਉਂਗੇ, when you bring qualities from one another and implement them into your life, is like the ladder you go up in life. But if you get downfalls in life, like snakes and ladders, you land on the head of the snake, you will go down. And that's what happens in our own life. When we like going around gossiping about people, looking at people's downfalls, I said this in yesterday's Diwan as well, ਕਿ ਆਪਣੀ ਲਾਈਫ ਇਦਾਂ ਦੀ ਹੋ ਜਾਂਦੀ ਆ, talking about people's negativity, our life becomes negative. When you talk good about people, it inspires you to become good yourself.
We start saying to ourselves, if they can do it, why can't I? But when we look at people's downfalls, we start making ourselves feel better, thinking, yaar oh maada ya, mere vich bhi maada hega, koi na main iddaਂ ਹੀ ਲੱਗਾ ਰਹਿੰਦਾ ਫਿਰ. What's taking you down? Yourself. And why do you need to uplift yourself? Bringing sant into your life. ਹੁਣ ਸੰਤ ਇਹ ਨਾ ਸੋਚਿਓ ਚੋਲਾ ਪਾ ਲਿਆ ਜੀ, ਸੰਤ ਆ ਗਿਆ, ਨਾ ਤੇ ਸੰਤ ਬਾਬਾ ਲਿਖਿਆ ਹੋਇਆ ਸੰਤ ਆ ਗਿਆ. ਸੰਤ ਨਾ ਨਹੀਂ ਹੁੰਦਾ. Sant isn't a title. When you ask Guruji what is a sant, Maharaj says in Gurbani कि sant is qualities. Sant gun hunde ne. Sant are virtues. When saintly qualities come into your life, you become saintly. You don't need to have sant on your name, guys. ਸਾਡੇ ਨਾਂ ਤੇ ਸੰਤ ਲੱਗਾ ਹੋਵੇ ਨਾ ਵੀ ਲੱਗਾ ਹੋਵੇ, in Gurbani Maharaj says ਜੇ ਜੁਗ ਚਾਰੇ ਆਰਜਾ ਹੋਰ ਦਸੋਣੀ ਹੋਏ, ਨਵਾਂ ਖੰਡਾ ਵਿੱਚ ਜਾਣੀਐ ਨਾਲ ਚਲੇ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੈ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ. Maharaj says ਜੇ ਜੁਗ ਚਾਰੇ ਆਰਜਾ. If people know you in different jugs, Maharaj said doesn't matter. ਜੇ ਜੁਗ ਚਾਰੇ ਆਰਜਾ ਹੋਰ ਦਸੋਣੀ ਹੋਏ, even more, 10 times even more people know you. You know we say ਮੇਰਾ ਨਾਂ ਚੱਲਦਾ, ਜਿੱਦਾਂ ਕਹਿ ਨਹੀਂ ਦਿੰਦੇ ਮੇਰਾ ਨਾਂ ਚੱਲ ਰਿਹਾ ਬਹੁਤ. ਜਿੱਦਾਂ ਵੀ ਕੋਈ ਗੱਲ ਹੋਵੇ ਨਾ ਮੈਨੂੰ ਫੋਨ ਕਰ ਲਈ, ਕਨੈਕਸ਼ਨ ਬਹੁਤ ਨੇ. ਮਹਾਰਾਜ ਕਹਿੰਦੇ ਤੇਰੇ ਕਨੈਕਸ਼ਨਾਂ ਤੋਂ ਕੀ ਲੈਣਾ ਯਾਰ. ਜੇ ਜੁਗ ਚਾਰੇ ਆਰਜਾ ਹੋਰ ਦਸੋਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀ ਹੈ. even knowing you in the 9 ਖੰਡਸ, continents of the world. ਲੋਕੀ ਤੈਨੂੰ ਸਾਰੇ ਪਾਸੇ ਜਾਣਦੇ ਹੋਣ, ਇੰਗਲੈਂਡ ਜਾਣਦੇ ਹੋਣ, ਅਮਰੀਕਾ ਜਾਣਦੇ ਹੋਣ, ਕੈਨੇਡਾ ਜਾਣਦੇ ਹੋਣ, ਮਲੇਸ਼ੀਆ ਵਿੱਚ ਜਾਣਦੇ ਹੋਣ, ਥਾਈਲੈਂਡ ਵਿੱਚ ਜਾਣਦੇ ਹੋਣ, ਫਿਰ ਕਿਆ? ਐਂਡ ਵਾਟ ਗਾਈਜ਼, ਜਾਣਦੇ ਨੇ, ਜਾਣਦੇ ਆ, ਠੀਕ ਆ. ਐਂਡ ਦੈਨ ਮਹਾਰਾਜ ਸੇਜ਼ ਨਵਾਂ ਖੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਏ, ਤੁਰਦੇ ਵੀ ਬੜੇ ਨੇ, ਪੀਪਲ ਫੋਲੋ ਯੂ ਐਜ਼ ਵੈਲ. ਐਂਡ ਵਾਟ ਦੈਨ ਮਹਾਰਾਜ ਸੇਜ਼ ਜਸ ਕੀਰਤ ਜਗ ਲੈ, ਚੰਗਾ ਨਾਉ ਰਖਾਏ ਕਹਿ. ਤੂੰ ਨਾਂ ਵੀ ਵਧੀਆ ਲਿਖ ਲੈ, ਚੰਗਾ ਨਾਉ, ਚੰਗਾ ਨਾਂ ਲਿਖ ਲੈ, ਫਲਾਨਾ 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 ਸਿੰਘ. ਵੱਡੀ ਟਾਈਟਲ ਪਾ ਲੈ, ਪਾ ਲੈ ਟਾਈਟਲ. ਜਿਵੇਂ ਕੋਈ ਡਾਕਟਰ ਪਾ ਲਵੇ, ਕੋਈ PhD, ਕੋਈ ਪ੍ਰੋਫੈਸਰ ਪਾ ਲਵੇ, ਕੋਈ ਕੁਛ ਪਾ ਲਵੇ, ਕੋਈ ਸ੍ਰੀਮਾਨ ਸੰਤ ਬਾਬਾ 108 ਬ੍ਰਹਮ ਗਿਆਨੀ ਪਾ ਲਵੇ. But it doesn't make you big, does it, guys? Name's just a name. What makes you big is your actions. What makes you the big one is what you do in life. What makes you big is your virtues. ਵੱਡੇ ਨਾਲ ਜੁੜ ਕੇ ਬੰਦਾ ਵੱਡਾ ਹੋ ਜਾਂਦਾ. ਮਤਲਬ ਵੱਡੇ ਨਾਲ ਜੁੜਨਾ, ਵੱਡੇ ਗੁਣ ਲੈ ਕੇ ਆਉਣੇ ਨੇ ਜ਼ਿੰਦਗੀ 'ਚ. Bringing big qualities into your life. Compassion, love, contentment, ਸੰਤੋਖ, ਸਤ, ਧੀਰਜ. ਇਹ ਗੁਣ ਜ਼ਿੰਦਗੀ 'ਚ ਲੈ ਕੇ ਆਉਣੇ ਪਿਆਰਿਓ, ਤਾਂ ਆਪਾਂ ਵੀ ਕਦੇ ਨਾ ਕਦੇ ਆਪਣੇ ਆਪ 'ਚ ਵੱਡੇ ਹੋਵਾਂਗੇ. ਕੋਈ ਸਾਨੂੰ ਪੁੱਛੇ, ਕੋਈ ਨਾ ਪੁੱਛੇ. ਮਹਾਰਾਜ ਕਹਿੰਦੇ ਨੇ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ. ਤੂੰ ਵੱਡਾ ਹੋ. You may say people know me. Look at this, guys. You know when you go India sometimes, ਇੰਗਲੈਂਡ 'ਚੋਂ ਬੰਦਾ ਇੰਡੀਆ ਗਿਆ, ਬੈਂਕ ਦੇ ਵਿੱਚ ਸੋਨਾ ਰੱਖਿਆ ਹੁੰਦਾ. ਇੰਗਲੈਂਡ ਵਿੱਚ ਜਿਹੜੇ ਪੰਜਾਬੀ ਆ ਨਾ ਲੋਕ, ਇੰਗਲੈਂਡ ਵਿੱਚ they put all their gold rings and necklaces in the banks. Why? ਕਿਉਂਕਿ ਘਰਾਂ ਵਿੱਚ ਪੰਜਾਬੀਆਂ ਦੇ ਚੋਰੀਆਂ ਬਹੁਤ ਹੁੰਦੀਆਂ. ਪਤਾ ਆ ਗੋਰਿਆਂ ਨੂੰ, ਦੂਜਿਆਂ ਨੂੰ, ਚੋਰਾਂ ਨੂੰ ਕਿ ਜਿਹੜੇ ਪੰਜਾਬੀ ਆ ਗਹਿਣੇ ਬਹੁਤ ਪਾਉਂਦੇ ਨੇ. ਪਤਾ ਹੀ ਆ ਨਾ ਜੀ. ਪਤਾ ਪੰਜਾਬੀਆਂ ਦੇ ਘਰ ਕੈਸ਼ ਵੀ ਬਹੁਤ ਪਿਆ ਹੁੰਦਾ ਹੈ. ਦੂਜੇ ਸਾਰੇ ਕੰਟੈਕਟਲੈਸ ਕਰ ਰਹੇ ਨੇ, ਤਾਂ ਪੰਜਾਬੀ ਕੈਸ਼. ਪਤਾ ਆ ਤੁਹਾਨੂੰ ਕਿੱਥੋਂ ਕੈਸ਼ ਆ ਜਾਂਦਾ. ਫਿਰ ਜ਼ਿਆਦਾ ਕੈਸ਼ ਵੀ ਘਰਾਂ 'ਚ ਪਿਆ ਹੁੰਦਾ ਜ਼ਿਆਦਾ. ਪਰ ਮੇਰੇ ਕਹਿਣ ਦਾ ਮਤਲਬ ਇਹ ਆ ਪਿਆਰਿਓ ਕਿ ਗਹਿਣੇ, ਇੱਕ ਗਿਆ ਇੰਡੀਆ, ਇੰਗਲੈਂਡ ਰਹਿੰਦਾ ਸੀ, ਗਹਿਣਾ ਕਦੇ ਟਾਈਮ ਹੀ ਨਹੀਂ ਮਿਲਦਾ, ਕੰਮਾਂ ਤੇ ਇੰਨੇ ਪਾ ਨਹੀਂ ਹੁੰਦੇ. But when he goes to India, he puts a ring here, a ring there, a ring there and a ring there. ਪੰਜੇ ਉਂਗਲਾਂ, ਪੰਜੇ ਮੁੰਦੀਆਂ, ਬ੍ਰੇਸਲੇਟ ਪਾ ਲਈ, ਚੈਨੀ ਪਾ ਲਈ, 2 ਚੈਨੀਆਂ ਪਾ ਲਈਆਂ. ਜਦੋਂ 에ਅਰਪੋਰਟ ਪਹੁੰਚਿਆ, ਉੱਥੇ ਪਹੁੰਚਿਆ ਦਿੱਲੀ ਜਾ ਕੇ, ਜਿਹੜੇ ਉੱਥੇ ਬੈਠੇ ਨੇ ਉਹਨਾਂ ਨੇ ਸੋਚਣਾ ਯਾਰ ਇਹ ਤਾਂ ਪੈਸੇ ਦਰਖਤਾਂ ਤੇ ਲੱਗਦੇ ਹੋਣਗੇ, ਇੰਨਾ ਸੋਹਣਾ, ਇਹ ਤਾਂ ਮੜਿਆ ਹੋਇਆ ਸੋਨੇ 'ਚ ਯਾਰ. And just imagine that person walking around, ਕੋਈ ਅੱਗੇ ਆਵੇ, ਕੋਈ ਗੱਲ ਕਰੇ, ਆਕੜ ਵਿੱਚ ਕਿਸੇ ਨਾਲ ਬੋਲੇ ਵੇ ਨਾ, ਆਕੜ ਵਿੱਚ, full of ego, doesn't even speak to anybody, keeps walking away. And has a big name as well, ਫਲਾਨਾ ਫਲਾਨਾ, ਵੱਡਾ ਨਾਂ ਵੀ ਪਾ ਲਿਆ, and keeps walking away. But you know what? Someone else will turn around and say, ਸੋਹਣਾ ਹੋਏਗਾ,
ਆਪਣੇ ਘਰ ਵੱਡਾ ਹੋਏਗਾ, ਆਪਾਂ ਕੀ ਲੈਣਾ ਇਹਦੇ ਤੋਂ, ਇਹਨੂੰ ਤਾਂ ਬੋਲਣਾ ਹੀ ਨਹੀਂ ਆਉਂਦਾ ਯਾਰ। ਇੱਕ ਬੰਦਾ ਉਹ ਆ ਜਿਹੜਾ ਸਿੰਪਲ ਜਿਹਾ ਹੋਵੇ। ਮੈਂ ਨਹੀਂ ਕਹਿ ਰਿਹਾ ਕਿ ਸੋਨਾ ਨਾ ਪਾਓ, ਪਾਉਣਾ ਪਾਓ, ਵਧੀਆ ਕੱਪੜੇ ਨੇ ਪਾਓ, but bring that gribi inside, bring that humility inside. The way in Sukhmani Sahib Guru Arjan Dev Ji Pasha says, jiske antar jiske hirday gribi vasave, nanak iha mukht aage sukh pave. ਕਹਿੰਦੇ the person that has humility within inside, ਕਹਿੰਦੇ they're happy now and they'll be happy tomorrow. ਅੱਗੇ ਸੁਖ ਪਾਵੇ। ਅੱਗੇ ਦਾ ਮਤਲਬ ਮਰਨ ਤੋਂ ਬਾਅਦ ਨਹੀਂ ਅੱਗੇ ਹੈ, ਅੱਗੇ ਅੱਜ, tomorrow, within hours time, within 2 days time probably. ਜਿਵੇਂ ਆਪਾਂ ਕਹਿ ਦਿੰਦੇ ਆ ਪੁੱਤਰਾ ਸਟੱਡੀ ਕਰ ਲੈ ਅੱਗੇ ਸੁਖ ਪਾਏਗਾ, ਕਹਿੰਦੇ ਆ ਨਾ ਮਾਪੇ ਬੱਚਿਆਂ ਨੂੰ, ਸਟੱਡੀ ਹਾਰਡ ਅੱਗੇ ਸੁਖ ਪਾਏਗਾ। ਹੁਣ ਬੱਚਾ ਕਹੇ ਅੱਛਾ ਸਟੱਡੀ ਕਰਾਂ ਫਿਰ ਮਰਨ ਤੋਂ ਬਾਅਦ ਸੁਖ ਪਾਏਗਾ। ਆਪਾਂ ਤਾਂ ਇੱਦੀ ਬਾਣੀ ਪੜ੍ਹਦੇ ਆ, ਬਾਣੀ ਪੜ੍ਹ ਲਓ ਅੱਗੇ ਜਾ ਕੇ ਸੱਚਖੰਡ ਮਿਲ ਜਾਏਗਾ। ਮਹਾਰਾਜ ਕਹਿੰਦੇ ਯਾਰ ਆ ਦੁਨੀਆ ਨੂੰ ਸੱਚਖੰਡ ਬਣਾ ਲੈ, ਮੇਕ ਹੈਵਨ ਨਾਓ। ਲੈਟ ਮੀ ਜਸਟ ਸੇ ਵਨ ਥਿੰਗ, ਇੱਕ ਬਾਣੀ ਪੜ੍ਹ ਰਿਹਾ, ਧਿਆਨ ਨਾਲ ਸੁਣਿਓ ਇਹ ਨੁਕਤਾ, ਮੈਂ ਇਹ ਪੁਆਇੰਟ ਜਿਹੜੀ ਕਹਿਣ ਲੱਗਾ। ਇੱਕ ਬੰਦਾ ਬਾਣੀ ਪੜ੍ਹ ਰਿਹਾ ਕਿ ਮੇਰੀ ਜ਼ਿੰਦਗੀ ਵਿੱਚ ਸੁੱਖ ਆਵੇ, ਠੀਕ ਆ। ਇੱਕ ਬੰਦਾ ਬਾਣੀ ਪੜ੍ਹ ਰਿਹਾ ਕਿ ਮੇਰੀ ਜ਼ਿੰਦਗੀ ਵਿੱਚ ਦੁੱਧ ਪੁੱਤ ਮਿਲ ਜੇ, ਠੀਕ ਆ। ਇੱਕ ਬੰਦਾ ਬਾਣੀ ਪੜ੍ਹ ਰਿਹਾ ਕਿ ਮੈਨੂੰ ਕੁਛ ਨਹੀਂ ਚਾਹੀਦਾ ਪਾਤਸ਼ਾਹ, ਮੈਨੂੰ ਬਸ ਸੱਚਖੰਡ ਵਿੱਚ ਥਾਂ ਦੇ ਦਿਓ। Isn't that asking for something as well? But we shouldn't be reading Gurbani for these reasons, guys. Gurbani should be read for understanding. Gurbani should be read for self-motivation. Gurbani should be read to understand where you need to go forward in life, how to progress in life. And ਜਦੋਂ ਇਦਾਂ ਸਮਝਾਂਗੇ ਹੈ ਨਾ ਬਾਣੀ ਨੂੰ, ਫਿਰ ਪਿਆਰਿਓ ਮੰਤਰ ਨਹੀਂ ਬਣਾਵਾਂਗੇ, ਰੱਟੇ ਨਹੀਂ ਲਾਵਾਂਗੇ, ਮੈਂ ਇੰਨੇ ਪਾਠ ਕਰ ਲਏ, ਇੰਨੇ ਜਾਪ ਕਰ ਲਏ, ਇੰਨੇ ਪਾਠ। ਆਪਾਂ ਕਵਾਂਗੇ ਯਾਰ ਇੱਕ ਜਪਜੀ ਸਾਹਿਬ ਦਾ ਪਾਠ ਕੀਤਾ ਪਰ ਸਮਝ ਕੇ ਕੀਤਾ, ਮੇਰੀ ਜ਼ਿੰਦਗੀ ਬਦਲ ਗਈ, my life's changed. Bro, such a change to my life. And then you know what will come from inside? ਧੰਨ ਗੁਰੂ ਨਾਨਕ ਪਾਤਸ਼ਾਹ। ਬੋਲੋ ਸਾਰੇ ਧੰਨ ਗੁਰੂ, ਗੱਜ ਕੇ guys, ਧੰਨ ਗੁਰੂ ਨਾਨਕ ਪਾਤਸ਼ਾਹ। From within that pyar will rise with your guru, because you're understanding. ਹੁਣ ਪੁੱਤ ਮਾਂ ਕਰੀ ਜਾਵੇ, ਮਾਂ ਦੀ ਗੱਲ ਨਾ ਮੰਨੇ ਯਾਰ, ਮਾਂ ਨੇ ਵੀ ਕਹਿਣਾ ਮੇਰੀ ਗੱਲ ਤਾਂ ਸਮਝਦਾ ਨਹੀਂ ਹੈਗਾ, ਮਾਂ ਉੱਤਿਓਂ ਕਰੀ ਜਾ ਰਿਹਾ, ਪਰ ਜੇ ਮੇਰੀ ਗੱਲ ਹੀ ਮੰਨ ਲਵੇ ਯਾਰ, ਮਾਂ ਵੀ ਕੀ ਕਹਿਣ ਦੀ ਲੋੜ ਆ। ਜੇ ਮੇਰੀ ਗੱਲ ਮੰਨ ਲਈ, ਮੇਰੇ ਤਾਂ ਛਾਤੀ ਚੌੜੀ ਹੋ ਜਾਏ ਕਿ ਮੇਰਾ ਪੁੱਤ ਮੇਰੀ ਗੱਲ ਮੰਨਦਾ। The father's ਛਾਤੀ ਚੌੜੀ ਹੋ ਜਾਏਗੀ, so proud of the son. Doesn't need to go around, my father's this, my father's this, my father's this. But if he just lives according to what the father says, ਆਪੇ ਪਿਓ ਦੀ ਛਾਤੀ ਚੌੜੀ ਹੋ ਜਾਏਗੀ, ਮੇਰਾ ਪੁੱਤ ਕਮਾਲ ਦਾ ਹੈ। And just imagine Gurbani. We go around to people and say our Guru's Guru Granth Sahib Ji, our Guru is Guru Granth Sahib Ji. But just imagine we start living what Guru Ji says. ਕਹਿਣ ਦੀ ਲੋੜ ਨਾ ਪਵੇ ਕਿ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਆ। You work in a solicitor firm, you work in the bank, you're an accountant, or you work anywhere in an office, or you go to university. Your state of mind ਇੰਨਾ ਚੜ੍ਹਦੀ ਕਲਾ ਵਿੱਚ ਆ ਜੇ ਕਿ ਦੂਜਾ ਬੰਦਾ ਕਵੇ ਯਾਰ ਤੂੰ ਦੱਸ, where do you learn this from? Tell me, where do you get this spirit from? How do you stay in high spirit all the time? How do you stay charged so much? And that's when we say we learn from Guru Granth Sahib Ji. And I tell you one thing, that is the true inspiration. Your life should be inspiring. We should be walking, talking pracharaks, guys, not just on stages. Jithe bhi jaiye, our life becomes prachar. And मैं बेनती करा कि when we understand these points, कि ਜਦੋਂ ਗੁਰਬਾਣੀ ਜ਼ਿੰਦਗੀ 'ਚ ਆਏਗੀ ਸਾਡਾ ਜੀਵਨ ਬਦਲ ਜਾਏਗਾ। ਫਿਰ ਸੱਚੀ ਗੱਲ ਆ ਪਿਆਰਿਓ, ਆਪਾਂ ਜਦੋਂ ਸਮਝਾਂਗੇ ਆਪਾਂ ਵੀ ਕਵਾਂਗੇ ਸਾਜਣੜਾ ਮੇਰਾ ਸਾਜਣੜਾ। when we understand ਕਿ ਸੰਤ ਗੁਣ ਹੁੰਦੇ ਨੇ, ਕੁਆਲਿਟੀਜ਼ ਹੁੰਦੀਆਂ ਨੇ, ਤਾਂ ਸੰਤ ਗੁਣ ਮੇਰੀ ਜ਼ਿੰਦਗੀ 'ਚ ਆ ਗਏ। those qualities have come into my life and now I implement them, and my sajan, the true friend, the qualities are with me all the time. ਇਹ ਰੱਬੀ ਗੁਣ ਮੇਰੀ ਜ਼ਿੰਦਗੀ 'ਚ ਹਮੇਸ਼ਾ ਨੇ। ਸਾਜਣੜਾ ਮੇਰਾ ਸਾਜਣੜਾ, ਨਿਕਟ ਖਲੋੜਾ ਮੇਰਾ ਸਾਜਣੜਾ। I thought God was far away, I thought ਵਾਹਿਗੁਰੂ was so far away, ਪਰ ਹੁਣ ਮੈਨੂੰ ਸਮਝ ਆਈ ਇਹ ਤਾਂ ਮੇਰੇ ਕੋਲ ਹੈ। ਅੱਗੇ ਮੈਂ ਸੋਚਦਾ ਸੀਗਾ ਪਤਾ ਨਹੀਂ ਰੱਬ ਲੱਭਣਾ। It's the same way as saying to a fish, find the water.
ਮੱਛੀ ਨੂੰ ਕਹਿ ਕੇ ਵੇਖੋ ਕਿ ਪਾਣੀ ਲੱਭ ਜਾ ਕੇ, ਤਾਂ ਮੱਛੀ ਨੇ ਕਹਿਣਾ ਯਾਰ ਚਲੋ ਬੋਲ ਤਾਂ ਨਹੀਂ ਸਕਦੀ, ਪਰ ਸੋਚ ਕੇ ਵੇਖੋ ਮੱਛੀ ਤਾਂ ਇਹੀ ਕਹੇਗੀ ਮੈਂ ਪਾਣੀ ਵਿੱਚ ਤਾਂ ਰਹਿੰਦੀ ਹਾਂ, ਪਾਣੀ ਤੋਂ ਬਿਨਾ ਮੇਰਾ ਸਰਦਾ ਨਹੀਂ ਹੈਗਾ, ਆਈ ਲਿਵ ਇਨ ਵਾਟਰ, ਵਾਈ ਯੂ ਮੀਨ ਗੋ ਐਂਡ ਫਾਈਂਡ ਵਾਟਰ। ਅੱਜ ਮਾਫ ਕਰਿਓ, we're all going out there to find God, but Guru Ji says recognize yourself, ਮਨ ਤੋਂ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਨੰਦ ਲੈ, ਆਨੰਦ ਲੈ। ਆਪਾਂ ਕਹਿੰਦੇ ਆ ਨਾ ਖੁਸ਼ੀ ਨਹੀਂ ਜ਼ਿੰਦਗੀ 'ਚ। Let me ask a simple question, guys. When you lose something in life, where do you go and find it? Simple question. When you lose something, for example, you were watching TV, you had the remote control in your hand, you left it in the room and you went outside. ਹੁਣ ਆਪਾਂ ਕਹੀਏ ਰਿਮੋਟ ਕੰਟਰੋਲ ਗਵਾਚ ਗਿਆ, ਲੱਭਾਂਗੇ ਕਿੱਥੇ? ਜਿੱਥੇ ਗਵਾਚਾ ਸੀ ਯਾਰ, in the main living room, won't it be, where you were watching TV? ਹੁਣ ਮੈਂ ਕਹਾਂ ਰਿਮੋਟ ਕੰਟਰੋਲ ਤੇਰਾ ਦੱਸਾਂ ਕਿੱਥੇ ਆ? ਮੈਂ ਕਹਾਂ ਕਿ ਰਿਮੋਟ ਕੰਟਰੋਲ ਤੇਰਾ ਬੈਡਰੂਮ 'ਚ ਆ, ਹੁਣ ਆਪਾਂ ਬੈਡਰੂਮ 'ਚ ਜਾ ਕੇ ਲੱਭੀ ਜਾਣਾ ਰਿਮੋਟ ਕੰਟਰੋਲ, ਪਰ ਨਹੀਂ, where it's lost, that's where you find it. Our inner peace, we need to think, guys, where is it lost firstly? ਜਦੋਂ ਆਪਾਂ ਕਹਿੰਦੇ ਨੇ ਨਾ ਸ਼ਾਂਤੀ ਚਲ ਗਈ, ਸਾਡੀ ਸ਼ਾਂਤੀ ਚਲ ਗਈ, what do we refer to? ਆਪਾਂ ਕਹਿੰਦੇ ਆ inner peace is gone. Now you need to understand, where did you lose it? Was it in your relationship? Was it with your mother? Was it with your father? Was it with your child? Was it with your work colleague? Was it at the office? Was it with your friend? ਹੁਣ ਫਰੈਂਡ ਦੇ ਨਾਲ ਤੇਰਾ ਲੜਾਈ ਹੋਈ ਹੋਵੇ ਤਾਂ ਤੂੰ ਕਵੇਂ ਕਿ ਮੈਂ ਸ਼ਾਂਤੀ ਲੱਭ ਲਾਂਗਾ, ਸ਼ਾਂਤੀ ਲੱਭ ਲਾਂਗਾ। You need to go and sit with that person and speak to that person to take your things off your chest. You need to understand one another, whether that's in your relationship, whether that's within your family, whether that's in your workplace. ਜਿੱਥੇ ਸ਼ਾਂਤੀ ਗਵਾਚੀ ਆ ਉੱਥੇ ਰਿਲੇਸ਼ਨਸ਼ਿਪ ਵਿੱਚ ਜਾ ਕੇ ਲੱਭੋਗੇ, ਨਹੀਂ ਤਾਂ ਜਿੰਨੇ ਮਰਜ਼ੀ ਪਾਸੇ ਘੁੰਮ ਲਈ ਤੈਨੂੰ ਸ਼ਾਂਤੀ ਨਹੀਂ ਮਿਲਣੀ। ਮੈਂ ਸੱਚੀ ਕਹਿ ਰਿਹਾ ਇਹ ਗੱਲ। ਘਰ ਵਾਲੇ ਨਾਲ ਘਰ ਵਾਲੀ ਦੀ ਲੜਾਈ ਹੋ ਗਈ, ਠੀਕ ਆ, ਤਾਂ ਕੋਈ ਕਵੇ ਪੁੱਤਰਾ ਲੜਾਈ ਹੋ ਗਈ ਆ, ਬਾਣੀ ਪੜੀ ਤੈਨੂੰ ਸ਼ਾਂਤੀ ਆ ਜਾਏਗੀ। ਹੁਣ ਮੈਨੂੰ ਦੱਸੋ ਸ਼ਾਂਤੀ ਆ ਜਾਏਗੀ? ਬੀ ਓਨੈਸਟ ਗਾਈਜ਼, ਸ਼ਾਂਤੀ ਆ ਜਾਏਗੀ? ਸਿਰ ਵਿੱਚ ਕੀ ਚੱਲਣਾ? ਬੋਲੋ, ਸਿਰ ਵਿੱਚ ਕੀ ਚੱਲਣਾ? ਦ ਲੜਾਈ, ਦ ਕਲੇਸ਼। ਐਂਡ ਇਨ ਗੁਰਬਾਣੀ ਮਹਾਰਾਜ ਸੇਜ਼ ਕਿ ਸਿਮਰ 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 ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। That ਕਲੇਸ਼, that fight that's there, the only way you can solve it is by understanding one another, ਸਿਮਰ ਕੇ, ਇੱਕ ਦੇ ਨਾਲ ਬੈਠ ਕੇ, understanding your faults and trying to change yourself, ਸਿਮਰ ਸਿਮਰ ਤੇ ਸਦਾ ਸੰਭਾਲੇ, ਉਹਨੂੰ ਸੰਭਾਲ ਕੇ ਰੱਖ, ਗੁਰੂ ਤੋਂ ਗਿਆਨ ਲੈ ਕੇ, ਚੰਗੀ ਵਿਚਾਰ ਲੈ ਕੇ ਅੰਦਰ ਸੰਭਾਲ, and ਸਿਮਰੋ ਸਿਮਰ ਸਿਮਰ ਸੁਖ ਪਾਵੋ, ਠੀਕ ਆ ਜੀ। and then ਕਲ ਕਲੇਸ਼ ਤਨ ਮਾਹੇ ਮਿਟਾਵੋ, ਕਹਿੰਦੇ ਆਪੇ ਮਿਟ ਜਾਏਗਾ। ਆਪਾਂ ਕਹਿੰਦੇ ਆ ਮਾਂ ਦੇ ਨਾਲ ਮੇਰੀ ਲੜਾਈ ਹੋ ਗਈ। ਹੁਣ be honest guys, just say you had a fight with your child and now you sit there, go to the mandir for example, or you go to the gurdwara, or you go to the masjid, or you go to the church. ਘਰ ਲੜਾਈ ਕਰਕੇ ਆਇਆ, ਲਾ ਲਓ ਜੇ ਕਿਸੇ ਦੀ ਘਰ ਲੜਾਈ ਹੋ ਕੇ ਆਇਆ ਹੋਵੇ ਅੱਜ, ਜੇ ਅੱਜ ਆਇਆ ਹੋਵੇ, ਮੈਨੂੰ ਦੱਸੋ ਇੱਥੇ ਮਨ ਲੱਗ ਜਾਏਗਾ ਤੁਹਾਡਾ? ਬੋਲੋ guys, yes or no? Will you be able to concentrate sitting here? Your ਧਿਆਨ will be back at home. ਮੈਂ ਲੜ ਕੇ ਆਇਆ, ਮੇਰੀ ਲੜਾਈ ਹੋਈ ਆ ਡੈਡੀ ਨਾਲ, ਮੇਰੀ ਲੜਾਈ ਹੋਈ ਆ ਮਾਂ ਦੇ ਨਾਲ, ਤਾਂ ਸ਼ਾਂਤੀ ਕਿੱਥੋਂ ਮਿਲੇਗੀ ਜਾ ਕੇ ਫਿਰ? ਉਹਨਾਂ ਦੇ ਕੋਲ ਬੈਠ ਕੇ। And you know what Guru Ji says? If you understand that your Guru is wisdom and you want to be in the sanctuary of that wisdom, ਅਕਲ ਤੋਂ ਕੰਮ ਲੈਣਾ, ਜਿੱਥੇ ਵੀ ਜਾਏਗਾ, in any field you go to, you start bringing qualities into your life. That Guru wisdom comes into your life. Samjala, if you understand that you're outside in the office and you're bringing the wisdom, the Guru Gyan, that's the sanctuary. Okay? Understand that. Guru ਦੀ ਸ਼ਰਨ ਵਿੱਚ ਆ, ਜੇ ਗੁਰੂ ਦੀ ਸਿੱਖਿਆ ਜਿੱਥੇ ਵੀ ਜਾ ਰਹੇ ਆ, ਜਿਵੇਂ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਅੱਗੇ ਬੈਠੇ ਆ, ਗੁਰੂ ਦੀ ਸ਼ਰਨ ਵਿੱਚ ਆ। If Guru is with us 24/7, Guru's wisdom is with us. ਗੁਰ ਮੇਰੇ ਸੰਗ ਸਦਾ ਹੈ, ਨਾਲੇ ਮੇਰੇ ਨਾਲ ਆ। ਜੇ ਮੈਂ ਕੰਮ ਤੇ ਹੋਵਾਂਗਾ, ਗੁਰੂ ਮੇਰੇ ਨਾਲ ਆ। Understanding what your responsibilities are at work, stay in the ਸ਼ਰਨ। ਜੇ ਸ਼ਰਨ ਤੋਂ ਬਾਹਰ ਜਾਏਗਾ ਤਾਂ ਦੁੱਖ ਪਾਏਗਾ, ਜੇ ਸ਼ਰਨ ਵਿੱਚ ਰਹੇਗਾ ਤਾਂ ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਗੁਰੂ ਤੇਗ ਬਹਾਦਰ ਮਹਾਰਾਜ, ਜੋ ਸੁਖ ਕੋ ਚਾਹੇ ਸਦਾ, ਜੋ ਸੁਖ ਕੋ
चाहे सदा, बोलो जो सुख को चाहे सदा। शरण राम की ले, शरण राम की ले, जो सुख को चाहे सदा, जो सुख को चाहे सदा। हाय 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 हाय, कितना सिंपल कहता महाराज ने। We know everything guys, मैं shocked हो जाना। Having the equation in front of you, ਆਪਾਂ ਮੱਥਾ ਮਾਰੀ ਜਾ ਰਹੇ ਹਾਂ, ਮੱਥਾ ਟੇਕਦੇ ਨਹੀਂ ਗੁਰੂ ਅੱਗੇ। ਸੱਚੀ ਮੈਂ ਦਿਲੋਂ ਕਹਿ ਰਿਹਾ, ਦਿਲੋਂ ਗੱਲ ਇਹ ਕਹਿ ਰਿਹਾ। When we bow down in front of Gurbani, we're literally just hitting our forehead and going away. You know when ਇੱਕ ਤਾਂ ਹੁੰਦਾ ਮੱਥਾ ਟੇਕਣਾ, ਇੱਕ ਹੁੰਦਾ ਮੱਥਾ ਮਾਰਨਾ। ਮੱਥਾ ਮਾਰਿਆ ਯਾਰ ਬਸ ਫਟਾਫਟ ਕੰਮ ਨਿਬੇੜਿਆ, ਓਕੇ। ਇੱਕ ਹੁੰਦਾ ਮੱਥਾ ਟੇਕਿਆ। ਐਂਡ ਮੱਥਾ ਟੇਕਣਾ is when your mind ticks, ਮਨ ਟਿਕ ਗਿਆ ਤਾਂ ਮੱਥਾ ਟਿਕ ਗਿਆ। ਮੈਂ ਤਾਂ ਕਹਿੰਦਾ ਇਦਾਂ ਦਾ ਮੱਥਾ ਟੇਕ ਲਾ ਕਿ ਮੁੜ ਮੁੜ ਮੱਥਾ ਟੇਕਣਾ ਨਾ ਪਵੇ। ਸੱਚੀ ਗੱਲ ਆ ਪਿਆਰਿਓ। ਫਿਜ਼ੀਕਲੀ ਵੇ ਬਾਵਿੰਗ ਡਾਊਨ, ਮਨ ਨੂੰ ਟਿਕਾ ਦੇ ਗੁਰੂ ਦੇ ਚਰਨਾਂ ਵਿੱਚ ਤਾਂ ਵੇਖੀ ਕਿੱਦਾਂ ਸੁੱਖ। ਆਪਾਂ ਕਹਿੰਦੇ ਆ ਸੁੱਖ ਨਹੀਂ ਹੈਗਾ, ਸੁੱਖ ਨਹੀਂ ਹੈਗਾ, ਸੁੱਖ ਨਹੀਂ ਹੈਗਾ। ਮੈਂ ਸੱਚੀ ਕਹਿੰਦਾ ਪਾਤਸ਼ਾਹ ਦੇ ਚਰਨਾਂ 'ਚ ਬੈਠਾ ਹੋਇਆ ਇਦਾਂ ਦਾ ਦਿਨ ਆ ਜਾਏਗਾ ਜਦੋਂ ਮੱਥਾ ਟੇਕ ਲਿਆ ਤਾਂ ਆਪਾਂ ਕਵਾਂਗੇ ਇੱਕ ਪਲ ਨਹੀਂ ਨਿਕਲਦਾ ਸੁੱਖ ਤੋਂ ਬਿਨਾ। ਜੋ ਸੁੱਖ ਕੋ ਚਾਹੇ ਸਦਾ, ਸ਼ਰਨ ਰਾਮ ਕੀ ਲੈ। I'm not saying that pain won't come in your life. Don't get me wrong, pain will. Dukh will come in your life. Sukh will come in your life. That's a life process. Look at this Vajja, guys. Look at the keyboard. There's black keys and there's... Guys, speak up, guys, please. There's black keys and there's... idda active hovo. Black keys and white keys. And ਵੇਖੋ ਕਿੰਨਾ ਪਿਆਰਾ ਪਿਆਰਾ ਵੱਜ ਰਿਹਾ ਕੀਬੋਰਡ। ਮਿੱਠਾ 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 ਮਿੱਠਾ। ਆਹਾ ਹਾ ਹਾ, ਕਿੰਨਾ ਵਧੀਆ ਲੱਗ ਰਿਹਾ। ਪਰ ਜੇ ਕਾਲੀ ਨਾ ਵਜਾਊਗਾ ਫਿਰ, ਜੇ ਚਿੱਟੀਆਂ ਹੀ ਵਜਾਈ ਗਿਆ ਸਾਰੀਆਂ, ਰਸ ਥੋੜ੍ਹਾ ਆਉਣਾ ਹੈਗਾ। ਕਾਲੇ ਦੀ ਵੀ ਲੋੜ ਆ, ਚਿੱਟੇ ਦੀ ਵੀ ਲੋੜ ਆ। If you want to tune your life and see the melody of life, you need black keys and you need white keys. You need good days and you need bad days, because you will respect your good days when you've been through bad days. ਸੱਚੀ ਗੱਲ ਆ। ਜੇ ਚੰਗਾ ਹੀ ਹੁੰਦਾ ਰਹੇ ਤਾਂ ਬੰਦੇ ਨੇ ਕਦਰ ਥੋੜ੍ਹਾ ਕਰਨੀ। ਮਾੜਾ ਹੋਏਗਾ ਤਾਂ ਬੰਦਾ ਕਦਰ ਕਰੇਗਾ। ਯਾਰ ਮਾੜੇ ਚੋਂ ਲੰਘੇ ਆ, ਚੰਗੇ ਦਿਨ ਆ ਗਏ। ਮਿਹਨਤ ਕਰਕੇ ਮਿਲਿਆ ਆਹ ਜੋ ਮਿਲਿਆ ਸਾਨੂੰ। ਯਾਰ ਜਦੋਂ ਸਾਡੇ ਵੱਡੇ ਵਡੇਰੇ ਆਏ ਸੀ, ਬਾਪੂ ਜੀ ਆਏ ਸੀ, when our great grandfather came to Malaysia, ਯਾਰ he only came with like little bit of money, and now look how everything's gone. Why? Through hard effort. As I said at the start, ਉਦਮ ਕਰਿੰਦੇ ਆ ਜੀਓ ਤੂੰ ਕਮਾਵਦੇ ਆ ਸੁਖ ਪੁੰਚ। ਐਂਡ ਮੈਂ ਦਿਨੇ ਬੇਨਤੀ ਕਰ ਰਿਹਾ ਸੀ ਕਿ ਜੇ ਸ਼ਬਦ ਦੀ ਵਿਚਾਰ ਕਰੀਏ, ਜਿਸਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤਨਾ। Can we sing the shabad like this? 1 minute. जिसके सिर ऊपर तू स्वामी, जिसके सिर ऊपर तू स्वामी, सो दुख कैसा पावे, सो दुख कैसा पावे, बोल न जाने माया मद माता, बोल न जाने माया मद माता, मरना चीत न आवे, मरना चीत न आवे, जिसके सिर ऊपर तू स्वामी, सो दुख कैसा पावे, जिसके सिर ऊपर तू स्वा, बोलो
सो दुख कैसा बोल न जाने माया मद माता, बोल न जाने माया मद माता, मरना जीत नाया वे, मरना जीत नाया वे। मेरे राम राय, मेरे राम राय, बोलो मेरे राम राय, गज के सिंगो मेरे राम राय। तू संता का संत तेरे, तू संता का संत तेरे, तेरे सेवक को पॉकेट नाई, तेरे सेवक को किस नाही। जम नहीं आवे नेड़े, जम नहीं आवे नेरे, जिसके सिर ऊपर तू स्वामी, जिसके सिर ऊपर तू, सो दुख कैसा पावे, बोलो सो दुख कैसा पावे। आ समझ लो प्यारे हो, जिसके सिर ऊपर तू स्वामी। You know when Gurbani refers to mind, ਹਿਰਦੇ, ਠੀਕ ਆ ਜੀ, ਦਿਲੋਂ, ਮੈਨੂੰ ਬੋਲ ਕੇ ਦੱਸੋ, does your ਦਿਲ speak? ਦਿਲ ਬੋਲਦਾ ਕਦੇ? ਦਿਲ ਤਾਂ ਹਾਰਟ ਹੀ ਆ, ਜਦੋਂ ਕੱਢ ਲਓਗੇ ਪੰਪ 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 ਹੋਈ ਜਾਂਦਾ, ਬਸ ਬੋਲਦਾ ਥੋੜੋ। It's a figure of speech, isn't it? Metaphorically, ਜਦੋਂ ਆਪਾਂ ਕਿਸੇ ਨੂੰ ਪਿਆਰ ਕਰਦੇ ਆ, ਆਪਾਂ ਦਿਲ ਭੇਜ ਦਿੰਦੇ ਆ। ਹੁਣ ਜੇ ਕੋਈ ਸੱਚੀ ਦਿਲ ਕੱਢ ਕੇ ਰੱਖ ਦੋ, ਕਹਿੰਦਾ ਇਹ ਤੋਂ ਕੀ ਲੈਣਾ ਯਾਰ, ਮੇਰਾ ਆਪਣਾ ਧਰਕ ਰਿਹਾ, ਇਹ ਤੋਂ ਕੀ ਲੈਣਾ। But it's a figure of speech, isn't it? Figure of speech, ਦਿਲ ਭੇਜਤਾ। ਹੁਣ ਬਾਣੀ ਵਿੱਚ ਪਾਤਸ਼ਾਹ ਜਦੋਂ ਦਿਲੋਂ ਕਹਿ ਰਹੇ ਨੇ, ਮਤਲਬ ਪਿਆਰ, ਦਿਲ ਨਹੀਂ ਬੋਲ ਰਿਹਾ। ਅੱਜ ਕੱਲ ਆਪਾਂ ਕਹਿੰਦੇ ਆ ਹਿਰਦਾ ਕਿੱਥੇ ਆ, ਕੰਫਿਊਜ਼ਨ ਇੰਨੀ ਬਣਾ ਲਈ ਲੋਕਾਂ ਨੇ, ਕਹਿੰਦੇ ਦਿਲ ਦੇ ਕੋਲ ਇੱਕ ਹਿਰਦਾ ਹੁੰਦਾ ਆ। ਯਾਰ ਕਿੱਦਾਂ ਦੀਆਂ ਗੱਲਾਂ, ਹਾਸੋ ਹੀਣੀਆਂ। In Guru Sahib's time, 550 years ago, these words were used. And you know, Gurbani Maharaj used those words but gave a different explanation. ਉਹੀ ਸ਼ਬਦਾਵਲੀ ਵਰਤ ਕੇ ਪਾਤਸ਼ਾਹ ਨੇ ਮੱਤ ਹੋਰ ਦਿੱਤੀ ਆ ਸਾਨੂੰ। You know, for example, when we speak to Naujawan kids, we talk about PlayStation games. It doesn't mean I go around playing PlayStation games, but to explain to the now generation, you need to explain, like once I made that clip about Pokemon. ਪਕੜਮਨ, ਪੋਕਰਮਨ ਤੋਂ ਮੈਂ ਪਕੜਮਨ ਕਹਿਤਾ, ਪਰ ਗੱਲ ਸਮਝਾਉਣ ਦਾ ਸੀ ਢੰਗ। ਪੋਕਰਮਨ ਗੇਮ ਸੀਗੀ, ਲੋਕੀ ਜਾ ਕੇ ਨਿੱਕੀਆਂ ਨਿੱਕੀਆਂ ਚੀਜ਼ਾਂ ਲੱਭਦੇ ਸੀ, things were coming to stop you. And I said, instead of controlling little gadgets, why not ਪਕੜ your mind? ਸਭ ਪਕੜੋ ਚਰਨ ਗੋਬਿੰਦ ਕੇ। ਮੈਂ ਇਦਾਂ ਐਗਜ਼ਾਮਪਲ ਦੇਤਾ। ਹੁਣ ਇਦਾਂ ਥੋੜੋ ਕਿ ਪੋਕਰਮਨ ਕੁਝ ਹੈਗਾ, ਹਿਰਦਾ, ਦਿਲ, ਮਨ, ਠੀਕ ਆ। Now there's a new wording. Now there's a new wording which we refer to the brain. In Guru Sahib's time, the word brain wasn't there. As we go on, imagine 100 years time, or even 300-400 years time, they might come up with a new name rather than brain. ठीक है, समझ आ रही मेरी गल? The wording was used जो चल रही सी at that time. पर समझ मारा ने सानू की दित्ती आ, जिसके सिर ऊपर ਤੂੰ ਸਵਾਮੀ। ਹੁਣ ਮੈਨੂੰ ਸੋਚ ਕੇ ਦੱਸੋ ਪਿਆਰਿਓ, ਸਾਡੇ ਸਿਰ ਦੇ ਉੱਤੇ ਕੀ ਆ? What's here? What's the highest point of in our head? It's the brain, isn't it? ਹੁਣ ਇਦਾਂ ਸਮਝਿਓ ਕਿ ਜਿਸਕੇ ਸਿਰ ਉੱਪਰ ਤੂੰ ਸਵਾਮੀ, ਕਿ ਤੇਰਾ ਰੱਬ ਕੌਣ ਆ? ਇਹ ਦਿਮਾਗ ਤੋਂ ਕੰਮ ਲੈ, ਇਹ ਤੇਰਾ ਰੱਬ ਆ। ਜੇ ਇਹ ਪੁੱਠੇ ਕੰਮ ਕਰ ਲੱਗਿਆ ਤਾਂ ਗਲਤ ਪਾਸੇ ਪੈ ਗਿਆ, ਤਾਂ ਇਹੀ ਤੇਰੇ ਗਲਤ ਫਾਇਦੇ ਵਿੱਚ ਵੀ ਤੇਰਾ ਕੰਮ ਹੋਏਗਾ ਗਲਤ। ਪਰ ਜੇ ਇਹ ਤੋਂ ਚੰਗਾ ਕੰਮ ਕਰ ਲੱਗ ਗਿਆ, you know, when you use your brain for good things,
ਫਿਰ ਬੰਦਾ ਕੀ ਕਹੇਗਾ, ਯਾਰ ਦਿਮਾਗ ਇਹਦਾ ਵੇਖੋ ਕਿੱਦਾਂ ਦਾ, ਕਮਾਲ ਦਾ। ਕਹਿੰਦੇ ਨਾ ਲੋਕ, ਬਈ if you do something wrong, people turn around and say, ਯਾਰ ਤੇਰਾ ਦਿਮਾਗ ਕਿੱਥੇ ਸੀ, ਦਿਮਾਗ ਤੋਂ ਨਹੀਂ ਕੰਮ ਲਿਆ, where were you, why weren't you present, ਪੁੱਠਾ ਕੰਮ ਕਰ ਲਿਆ, ਯਾਰ ਦਿਮਾਗ ਤੋਂ ਕੰਮ ਲੈ ਲੈਂਦਾ। ਇਹ ਰੱਬ ਤੋਂ ਕੰਮ ਲੈਂਦਾ, ਜਿਸਕੇ ਸਿਰ ਉੱਪਰ ਤੂੰ ਸਵਾਮੀ। ਐਂ ਜੇ ਇਹ ਤੋਂ ਕੰਮ ਲਿਆ ਹੁੰਦਾ, ਸੋ ਦੁੱਖ ਕੈਸਾ, ਸੋ ਦੁੱਖ ਕੈਸਾ ਪਾਵੈ, ਬੋਲਣਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। The inner thoughts that are going around, we forget death. Yes or no guys? ਆ ਜਿਹੜਾ ਸਵਾਮੀ ਅੰਦਰ ਆ, ਜਿਹੜੇ ਖਿਆਲ ਚੱਲ ਰਹੇ ਨੇ ਸਾਡੇ ਬ੍ਰੇਨ 'ਚ, ਮਹਾਰਾਜ ਕਹਿੰਦੇ ਨੇ ਕਿ ਬੋਲਣਾ ਜਾਣੈ ਮਾਇਆ ਮਦ ਮਾਤਾ। ਕਹਿੰਦੇ ਇਹ ਮਾਇਆ ਵਿੱਚ ਫਸਿਆ ਹੋਇਆ, engrossed in Maya. Yes, attached to Maya. ਕਹਿੰਦੇ he's forgotten death. You know, when we go to someone's funeral, we're present, aren't we? ਸੋਚ ਕੇ ਵੇਖੋ, have you ever been to someone's ਸੰਸਕਾਰ? Must have. ਜਦੋਂ ਕਿਸੇ ਦੇ ਸੰਸਕਾਰ ਤੇ ਜਾਈਏ, ਸਾਹਮਣੇ ਬੋਡੀ ਪਈ ਹੋਵੇ ਉਹਨਾਂ ਦੀ, ਤਾਂ ਸਾਡੇ ਅੰਦਰ ਕੀ ਚੱਲ ਰਿਹਾ? Do you think of your dushman at that time? Do you think of your enemies at that time? No. Do you think of your future plans at that time? Do you think I need to go to work quick? Or do you think ਕਿ ਮੇਰੇ ਫਿਊਚਰ 'ਚ ਕੀ ਹੋਇਆ ਸੀਗਾ? ਉਸ ਵੇਲੇ ਬੰਦਾ ਪ੍ਰੈਜ਼ੈਂਟ ਹੁੰਦਾ, ਕਿਉਂਕਿ ਮੌਤ ਯਾਦ ਆਉਂਦੀ ਆ ਕਿ ਇੱਕ ਦਿਨ ਮੈਂ ਵੀ ਇਦਾਂ ਲੰਮਾ ਪਿਆ ਹੋਣਾ। ਆਖੋ ਸਤਨਾਮ। ਯੈਸ ਔਰ ਨੋ ਗਾਇਜ਼? ਸਹੀ ਗੱਲ ਆ, ਹਨਾ? ਜਿਵੇਂ ਇਹਨੂੰ ਅੱਗੇ ਲੋਕੀ ਵੇਖ ਕੇ ਜਾ ਰਹੇ ਆ, ਇੱਕ ਦਿਨ ਮੇਰੇ ਨਾਲ ਵੀ ਇਦਾਂ ਹੀ ਹੋਏਗੀ। ਐਂਡ ਮਹਾਰਾਜ ਸੇਜ਼ ਕਿ ਜਦੋਂ ਇੱਥੇ ਇਹ ਸੋਚੇਗਾ, ਕਹਿੰਦੇ ਬੰਦਾ ਮਾਇਆ 'ਚ ਫਸਿਆ ਹੋਇਆ। ਮਾਇਆ isn't just money. Maya is something that distracts you from the way of the righteous act. And that can be anything. That can be your child, that can be your wife, that can be your husband, that can be anybody. It can be your best friend. If they're guiding you on the wrong path, that's Maya, is a distraction. Is distracting you from the righteous act. And Maharaj Pasha, Pancham Pasha, Guru Arjan Dev Ji saying, ਕਹਿੰਦੇ ਬੋਲਣਾ ਜਾਣੈ ਮਾਇਆ ਮਦ ਮਾਤਾ। ਕਹਿੰਦੇ ਦੇ ਨਸ਼ੇ ਵਿੱਚ, ਮਾਇਆ ਦੇ ਨਸ਼ੇ ਵਿੱਚ, drowned in that, ਕਹਿੰਦੇ ਭੁੱਲ ਗਿਆ ਕਿ ਇੱਕ ਨਾ ਇੱਕ ਦਿਨ ਮੈਂ ਵੀ ਮਰਨਾ। ਭੁੱਲ ਗਏ ਨਾ ਪਿਆਰਿਓ? You know, in COVID time, don't you feel there was so much compassion within people? In UK, I felt that. Next door neighbor was coming over outside, knocking on the door. How are you? You okay today? Do you need anything? I'm going to the shops, I can go and grab you something. One another, people were trying to help one another. I will bring food for you. Don't you leave the house. You're old. ਤੂੰ ਆਪਣਾ ਖਿਆਲ ਰੱਖ। ਲੋਕੀ ਕਿੰਨੀ ਕੰਪੈਸ਼ਨ ਕਰ ਰਹੇ ਸੀਗੇ। ਵਾਈ? ਕਿਉਂਕਿ ਮੌਤ ਯਾਦ ਸੀ ਕਿ ਜੇ ਪ੍ਰੋਬਲਮ ਇਦਾਂ ਦੀ ਮੇਰੇ ਤੇ ਵੀ ਆ ਸਕਦੀ ਆ, ਕੋਵਿਡ ਮੈਨੂੰ ਵੀ, ਬੋਲੋ ਪਿਆਰਿਓ, ਹੋ ਸਕਦਾ। ਉਸ ਵੇਲੇ ਮਾਇਆ ਭੁੱਲ ਗਿਆ ਸੀ ਬੰਦਾ, ਡਿਸਟਰੈਕਸ਼ਨਸ। ਉਸ ਵੇਲੇ ਬੰਦਾ ਪ੍ਰੈਜ਼ੈਂਟ ਸੀ, ਤਾਂ ਹੀ ਪਿਆਰ ਵੰਡ ਰਹੇ ਸੀ। The reason we forget loving one another is because we feel we are it. But the day you remember ਕਿ ਇੱਕ ਦਿਨ ਮੈਂ ਵੀ ਜਾਣਾ ਯਾਰ, ਇੱਕ ਦਿਨ ਮੈਂ ਵੀ ਮਰਨਾ, ਇੱਕ ਦਿਨ ਮੈਂ ਵੀ ਤੁਰ ਜਾਣਾ। The way ਗੁਰਬਾਣੀ says, ਛਿਨ ਛਿਨ ਔਦ ਬਹਾਤ ਹੈ, ਫੂਟੇ ਘਟ ਜਿਉਂ ਪਾਣੀ। The way the water seeps out of that pot vessel, the same way my life is seeping away. ਇੱਕ ਦਿਨ ਤੁਰ ਜਾਣਾ। ਐਂ ਜਦੋਂ ਇੱਦਾਂ ਸਮਝ ਆਵਾਂਗੇ, ਤਾਂ ਪਾਤਸ਼ਾਹ ਕਹਿੰਦੇ ਨੇ ਉਦੋਂ ਸਮਝ ਆਈ ਜਦੋਂ ਮੈਂ ਸੰਤ ਲੈ ਕੇ ਆਇਆ ਮੇਰੀ ਜ਼ਿੰਦਗੀ 'ਚ। And what did I say Sant is? Sant is ਗੁਣ, Sant is qualities. I was only saved from this Maya distraction when I brought qualities in here. ਜਦੋਂ ਮੇਰੀ ਜ਼ਿੰਦਗੀ 'ਚ ਆਏ ਸੰਤ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ। Then Pasha says, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇੜੇ ਰਹਾਉ। You know, when rahau comes in a shabad, it means to stop, pause, tehra, tik. To understand the whole shabad, you need to go and understand the rahau panktis first, which is mere Ram Rai, tu santan ka sant tere. Tere sevak ko bhau kich nahi, jam nahi aave nede. Understand those two lines, then you can understand the whole shabad, because it revolves around those two lines of rahau.
And Maharaj is saying, Tere sevak ko bhau kich nahi. The day Sant gun come into your life, the day I make my thinking saintly, Maharaj says, Tere sevak ko bhau kich nahi. They're not scared of anything anymore. Dar nahi hon hega. Tere sevak ko bhau kich nahi. Jam nahi aave. Nede jam. You know, we think of jam doots, when you die, the jams will come and get us. But Maharaj says the 5 vices, Kaam, Krodh, Lobh, Moh, Hankar, lust, anger, greed, attachment, ego. Eh jam tinu chimbade hoye ne now. These things, jams are taking control over you. But the understanding one knows how to use them. Ek hunda ghoda, ghode te beh jana, and not knowing how to ride the horse will take you away. But one is sitting on the horse and holding on firmly, knowing how to control the horse. And Maharaj is saying the same way the mind, you need to control it by understanding what's right and wrong yourself. Guys, there's something called common sense. We all know what's right and wrong. I'm going to ask you all a simple question. Chugali, Nindya, Karni, gossiping, spreading rumors about people, is it good or bad? Bad, isn't it? Okay, doing Nityanim, reading Gurbani, doing Sahaj, is it good or bad? Good. Going to the casino, gambling, is it good or bad? It's an addiction, isn't it? But going and helping someone that's in need, is that good or bad? You don't need me here today, Akho Satna. You all know what's right and wrong. Meri ki lod hai the fir. We all know what's right and wrong is common sense. But in Gurbani, Bhagat Ji says, Man janat sab baat, janat hi augan kare. Kande janda sara kosha, knowing everything. But we carry on doing those wrong actions. Man janat sab baat, janat hi augan kare. And fir Pasha kande ke jam nahi aave, bolo pyareo nede nahi aunde. And then Guru Sahib says, Jo tere rang rate swami tinka janam maran dukh nasa, teri bakhsh na mete koi, Satgur ka dilasa, Satgur ka dilasa. The day I enrapture my mind, Jo tere rang rate swami, swami, theek hai? When those good qualities come in here, I fall in love with them. Rang chad gaya minu. Laal rang tisko laga jiska vad bhaga. Minu samajh aayi, akal aayi, minu pyar pੈ gaya, samajhdar ho gaya. Let me ask you guys, you know when you're doing the right thing, theek hai? When you do the right action, the righteous act, can you ever go against yourself by doing something wrong? Knowing what's right, and you trying to do something that's wrong, how would you feel inside? It will kill you, won't it? It won't let you sleep, knowing that I've just done something that I knew I shouldn't have. Pashtaunda banda, regret karda. And Maharaj is saying, inna pyar paal hai changi vichar de naal ke tenu andron pyar naal bhij je ke tu chaave vi galt karna tere to galt na ho sake. Wanting to do something wrong that you can't even do it. Jo tere rang rate swami tinka janam maran dukh nasa. The pain of janam maran, we say after death janam maran, but no, the state of your conscience death. Agge sap si, vis gholde si, paisa paisa karde si, sap ban gaye, kade pashu ban gaye, kade bandar vangu tapde firde rahe inside surat. Maharaj says janam maran of these reincarnations of the state of mind, kande dukh dur ho gaya because I'm aware of my own actions. Main hun banda ban gaya, main banda ban gaya. And Pasha kande ne teri bakhsh na mete koi, Satgur ka dilasa. You know that understanding that is in here, can someone take it away, guys? Bolo yaar, koi kho sakda sadi andaron. You know the only reason I tell you to speak is so I know you're aware, if you're awake, or if you're here or at home. ਦੱਸਾਂ ਕਿਉਂ? ਕਿਉਂਕਿ ਥੋੜੇ ਇਦਾਂ ਵੀ ਹੁੰਦੇ ਇੱਥੇ ਬੈਠੇ ਆ, ਸੋਚੀ ਜਾ ਰਹੇ ਆ ਯਾਰ ਘਰ ਵੀ ਜਾਣਾ ਆ, ਸਵੇਰੇ ਕੰਮ ਤੇ ਵੀ ਜਾਣਾ, ਖਾਣਾ ਵੀ ਤਿਆਰ ਕਰਨਾ, ਕੱਪੜੇ ਵੀ ਪ੍ਰੈਸ ਕਰਨ ਵਾਲੇ ਪਏ ਨੇ, ਘੜੀ ਵੱਲ ਧਿਆਨ ਆ, ਵੇਖੋ ਜੀ ਅੱਛਾ 7 ਵੱਜ ਗਏ ਜੀ, ਬਸ 8 ਵੱਜਣ ਵਾਲੇ ਆ, ਆਨੰਦ ਸਾਹਿਬ time, that's it, let's go. Sometimes we sit just looking at the ਘੜੀ, ਹੁਣ time ਲੰਘੀ ਜਾ ਰਿਹਾ, ਚੱਲਿਆ time.
ਪਰ ਆਪਾਂ ਜਦੋਂ ਹਨਾ ਸਮਝਾਂਗੇ ਕਿ ਫਿਰ ਪਤਾ ਲੱਗੇਗਾ ਨਹੀਂ, ਫਿਰ ਸਾਨੂੰ ਸਮਝ ਆਏਗੀ ਕਿ ਜਦੋਂ ਸਿੱਖਦਾ ਹੋਵੇ ਹਨਾ ਜੀ, ਜਦੋਂ ਅੰਦਰੋਂ ਪਿਆਰ ਪੈ ਜੇ ਤਾਂ ਤੇਰੀ ਬਖਸ਼ ਨਾ ਮੇਟੈ ਕੋਈ। No one can take those qualities away. My brother, you're an accountant. ਠੀਕ ਆ, ਤੂੰ ਬਿਜ਼ਨਸ ਸ਼ੁਰੂ ਕਰ ਲਈ, ਭੈਣੇ ਤੂੰ ਡਾਕਟਰ ਬਣ ਗਈ। Those qualities that you have, that knowledge you have, can someone come and take it away? No. But can someone take your money away? Yes. Can someone take your jewelry away? Yes. Can someone come and steal your car? Yes. That's why that is not the bakshish, as I said this morning. In morning's diwan, in Kajang, I said that bakshish isn't the worldly possessions you have. Bakshish is the wisdom you have, the intellect you have. And Mara says, Teri baksh na meta koi satgur ka dilasa. That assurance is there. Guruji is giving me that assurance, that Guru Gyan, that wisdom you have, no one can take it away. Be proud of that. Have man on your understanding, not on your possessions. ਭਾਵੇਂ ਥੋੜਾ ਹੋਵੇ ਪਰ ਸਮਝਦਾਰੀ ਹੋਵੇ, ਬੰਦਾ ਕਵੇ ਮੈਨੂੰ ਮਾਣ ਆ ਮੇਰੀ ਸਮਝਦਾਰੀ ਤੇ, ਅਕਲ ਤੇ ਮਾਣ ਆ, ਘਰ ਤੇ ਨਹੀਂ, ਗੱਡੀਆਂ ਤੇ ਨਹੀਂ, ਬਾਕੀ ਕਿਸੇ ਤੇ ਨਹੀਂ। ਐਂਡ ਫਿਰ ਪਾਤਸ਼ਾਹ ਕਹਿੰਦੇ ਨੇ, ਨਾਮ ਧਿਆਇਣ ਸੁਖ ਫਲ ਪਾਇਣ, ਆਠ ਪਹਿਰ ਅਰਾਧੇ, ਤੇਰੀ ਸ਼ਰਨ ਤੇ ਰਹਿ ਪਰਵਾਸੈ, ਪੰਚ ਦੁਸ਼ਟ ਲੈ ਸਾਧੇ। ਨਾਮ ਨੂੰ ਧਿਆਨ ਚ ਲੈ ਕੇ ਆਉਣਾ, bringing that understanding into your life, ਨਿਜਮ ਨਾਮ ਧਿਆਨ ਵਿੱਚ ਆਏ, ਸੁਖ ਫਲ ਪਾਇਣ। Now I'm got happiness, ਫਲ ਪਾਇਣ। And what do I do? ਆਠ ਪਹਿਰ 24/7, ਅੱਠੇ ਪਹਿਰ ਮੈਂ ਯਾਦ ਕਰਦਾ ਉਹ ਗੁਨਾਹ ਨੂੰ। And Pasha says, ਤੇਰੀ ਸ਼ਰਨ ਤੇ ਰਹਿ ਪਰਵਾਸੈ, ਪੰਚ ਦੁਸ਼ਟ ਲੈ ਸਾਧੇ। Coming in your sanctuary, as I said before, now I control these 5 vices, the jams. Panch dusht, panch 5 dusht enemies ਲੈ ਸਾਧੇ। You know when Gurbani talks about dusht, you know what we start saying? ਹਾਂ ਮੇਰੀ ਜਿਹੜੀ ਨਨਾਣ ਆ ਨਾ, ਮੇਰੀ ਦੁਸ਼ਟ ਹੈ। ਆਪਾਂ ਇਦਾਂ ਸੋਚਣ ਲੱਗ ਜਾਂਦੇ ਆ, ਮੇਰੀ ਜਿਹੜੀ ਦਰਾਣੀ ਆ ਹਨਾ, ਮੇਰੀ ਦੁਸ਼ਟ ਹੈ। ਆਪਾਂ ਉਹਦੇ ਵੱਲ ਵੇਖਦੇ ਆ, ਫਿਰ ਜਦੋਂ ਬਾਣੀ ਨਹੀਂ ਚੱਲਦੀ ਹੁੰਦੀ ਕਿ ਦੁਸ਼ਟਾਂ ਨੂੰ ਮਾਰ ਪੈਂਦੀ ਆ, ਆਪਾਂ ਕਹਿੰਦੇ ਵਾਹਿਗੁਰੂ ਵਾਹਿਗੁਰੂ, ਹਾਂ ਮੇਰੇ ਬੜੇ ਦੁਸ਼ਟ ਨੇ ਐਨਮੀਜ਼। ਹੁਣ ਮੈਂ ਆਪਣੀ ਗੱਲ ਕਰਾਂ, ਮੇਰੇ ਵੀ ਦੁਸ਼ਟ ਬਹੁਤ ਹੋਣਗੇ, ਪਿਆਰ ਵਾਲੇ ਵੀ ਹੋਣਗੇ, ਦੁਸ਼ਟ ਵੀ ਹੋਣਗੇ। ਹੁਣ ਜਦੋਂ ਬਾਣੀ ਇਦਾਂ ਆਵੇ, ਮੈਂ ਸੋਚਾਂ ਹਾਂ ਜਿਹੜੇ ਮੈਨੂੰ ਹੇਟ ਕਰਦੇ ਆ ਉਹਨਾਂ ਨੂੰ ਮਾਰ ਪਏਗੀ, ਨਾ ਭਾਈ ਇਹ ਨਹੀਂ ਹੈ, ਇਦਾਂ ਨਹੀਂ ਮਾਰ ਪੈਂਦੀ। The dusht are your thoughts, the negative thoughts, that you need to change them from the dusht into your mittars. ਇਹ ਮਿੱਤਰ ਬਣੋਗੇ ਤੇਰੇ ਅਸਲੀ ਮਿੱਤਰ, ਇਹ ਫਰੈਂਡ ਬਣੋਗੇ ਤੇਰੇ ਚੰਗੀਆਂ ਵਿਚਾਰਾਂ, because they will guide you on the righteous path. And then you know the last ਪੰਗਤੀਆਂ, Pasha says, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਬੋਲੋ ਜੀ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਬੋਲੋ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਜੀ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਬੋਲੋ ਜਿਨ ਕਲ ਰਾਖੀ ਮੇਰੀ ਜੀ, ਜਿਨ ਕਲ ਰਾਖੀ ਮੇਰੀ ਜੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਰਾਖੀ ਮੇਰੀ ਜੀ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਲਾਸਟ ਪੰਗਤੀਆਂ, ਗੁਰੂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ says, ਗਿਆਨ ਧਿਆਨ ਕਿਛ ਕਰਮ ਨਾ ਜਾਣਾ।
Try and understand this. There's gyan, which is knowledge, dhyan, which is concentration, karm, which is your actions. Kande karm na jana, kande saar na jana teri. I can't understand your limits. Sabte vadda Satgur. The greatest is the Satguru, the true gyan, wisdom. Nanak jin kal rakhi meri. Nanak says, the one that protected me as well, that wisdom, that Satguru Gyan, Bani Guru, Guru hai Bani, came into my life, ta meri vi rakhi kitti pyarya, teri vi rakhi o Bani karegi, par kithe leke auna, jiske sir upar tu swami. Maaf karyo pyareo, Gyan we have. We do, don't we? We have knowledge. Dhyan ਸਾਡੇ ਕੋਲ ਹੈਗਾ. We know how to concentrate on that knowledge as well, meaning implement it. And we know how to act on it as well. Yes or no, guys? Because we don't do it. That's the problem. Yes. ਧਿਆਨ ਵੀ ਆਉਂਦਾ ਆ, ਗਿਆਨ ਵੀ ਆਉਂਦਾ ਆ, ਕਹਿੰਦੇ ਕਰਮ ਵੀ ਨਹੀਂ ਕਰ ਰਹੇ ਆ, ਮਤਲਬ ਐਕਸ਼ਨ ਨਹੀਂ ਲੈ ਰਹੇ ਆ. You need to act on what you say. You need to act. You know when you say words don't mean anything, actions speak louder than words. And that's what Guruji is saying. Tere actions to tere kamma to pata lage. You know when you turn around and say you love somebody, but your actions don't show it. Actions to lage, tenu words to kehna na pave pyarya. Kehna na pave. Ved Sujan Chand in Kalgitar Pasha's time. Dhyan vidhar leke aayo thoda jiha. Where Sujan Chand was crying from inside, having everything on the outside but lost from inside. We're like that as well, guys, yes or no? You have your family around you, you have everything, possessions around you, but you feel lost. You know your way from work home, you know your way from Seremban back to home. From the Gurdwara Sahib, you know your way home. Some people say, I can go home with my eyes closed. That's how much I know this way, the direction to go home. But guess what, guys? Hundiyan hoyan vi aapa gwache aa. Andron we're lost. अंदर बैठी मां रो रही या यार सब कुछ है भी मेरे कोला पर मैं अंदरों गवाची हां. A father sits there crying thinking I have everything but I'm lost from inside. And the same way Ved, he was a doctor. Sujan Chand was his name. And he was feeling lost inside. Being a doctor in them days was a high post. In Guru Gobind Singh Maharaj's time, and still having everything. Imagine how much money he must have had for that day and age. But felt lost. He used to cry. He used to sit around, wander around, just lost. You know how sometimes we go for walks because we're lost from inside? Where Sujan Chand vi iddain roya kare. Someone comes from Anandpur Sahib, a poet, as I was saying in today's Diwan in the morning, ke Kalgitar Pasha used to love poetry. 52 kavi hunde si Pasha de darbar vich. And poets used to go and visit Guru Gobind Singh Ji to show their poetry to them. And a poet comes to Ved Sujan Chand and says, you know what? You're upset, you feel down. But I tell you one thing, you need to see Guru Gobind Singh Ji. He's a pack of positivity, he is. You need to go and meet Kalgitar Pasha nu ek wari mil ke aa. Anandpur Sahib ja. If you really want to change, I can tell you, the person that can change you is Guru Gobind Singh Ji. But you need to have your mindset that you want to change. Because no one can change you, guys, if you don't want to be change. It's true, isn't it? कोई सानू बदल नहीं सकता. अब पता इत्थों तक भी कह दिंदे हैं यार इन्ना ढीठा रब भी नहीं इहनू बदल सकता. कह दिंदे ना घर च ਇਹ ਨਹੀਂ ਬਦਲਦਾ ਰੱਬ ਵੀ ਆ ਜੇ ਹਨਾ ਉਹ ਵੀ ਨਹੀਂ ਬਦਲੇਗਾ ਇਹਨੂੰ. ਇਹ ਕਹੂਗਾ ਕਿ ਤੂੰ ਕੌਣ ਮੈਂ ਕੌਣ. But you can only change when you want to be changed. Where Sujan Chand goes to Guru Gobind Singh Maharaj, ਧਿਆਨ ਰੱਖਿਓ ਪਿਆਰਿਓ. 15 ਮਿੰਟਾਂ ਵਿੱਚ ਸਮਾਪਤੀ ਕਰ ਦੇਣੀ ਆ ਮੈਂ ਪਹਿਲਾਂ ਹੀ ਦੱਸਦਾ. We started at 6:45 and hence why 8 ਵਜੇ ਦਾ ਵੈਸੇ ਟਾਈਮ ਲਿਖਿਆ ਸੀ 6 to 8 but we will finish at 15:15. Give me 15 more minutes. He goes to Anandpur Sahib, goes into Darbar. Kalgitar Pasha sitting there meeting Sangat. Sangat aa rahi ya, ja rahi ya, Sangat aa rahi ya, mil rahi ya, fateh bula rahi ya, koi dukh suna raha, koi sukh suna raha. Maharaj upadesh de rahe ne, Maharaj is giving guidance. Where Sujan Chand goes in front of Guru Gobind Singh Maharaj, stands there. Maharaj kehne lage, oh Singha, tera na ki hai? Das. Where Sujan Chand, mera na ya, Sujan Chand is my name. And people know me by Ved. They call me doctor. That's my qualification. Maharaj kehne lage, acha, Ved ki kar rahe hain? And Sujan Chand says,
ਠੀਕ ਆ ਦੁਨੀਆ ਦੇ ਦੁੱਖ ਮੈਂ ਵੈਦ ਕਰਕੇ I give medicine but I need to treat my own self. ਮੈਂ ਆਪਣਾ ਇਲਾਜ ਨਹੀਂ ਕਰ ਸਕਦਾ. I give medicine to people but inside I feel lost, hence why I've come to you to give me the cure of how to live a fulfillment in life, how to live a fulfilled life. ਅੰਦਰੋਂ ਸੰਤੋਖ ਆ ਜੇ ਮੈਂ ਤਾਂ ਆਇਆ ਹੋਇਆ. ਤਾਂ ਕਲਗੀਧਰ ਪਾਤਸ਼ਾਹ ਕਹਿਣ ਲੱਗੇ ਅੱਛਾ ਕੰਮ ਕੀ ਕਰਦਾ ਫਿਰ ਤੂੰ? What work do you do? ਡਾਕਟਰ ਆ ਪਾਤਸ਼ਾਹ, ਕੋਈ ਆਉਂਦਾ ਦੁੱਖ ਸੁੱਖ ਆਪਣਾ ਸੁਣਾਉਂਦਾ ਆ, ਬਿਮਾਰੀ ਲੈ ਕੇ ਆਉਂਦਾ, ਮੈਂ ਇਲਾਜ ਕਰਦਾ. And you know what Guru Gobind Singh Maharaj said? They didn't say stay with me then, you'll be happy. You know what Guru Gobind Singh Maharaj said? They said go and do your duty. Help those people in need. Go and help those poor people that can't afford to get medication. ਜਿਹੜੇ ਆਪਣਾ ਇਲਾਜ ਨਹੀਂ ਕਰ ਸਕਦੇ, ਤੂੰ ਜਾ ਕੇ ਉਹਨਾਂ ਦਾ ਇਲਾਜ ਕਰ. ਸੁਜਾਨ ਚੰਦਾ ਵੇਖੀ ਤੈਨੂੰ ਅੰਦਰੋਂ ਕਿੰਨੀ ਖੁਸ਼ੀ ਆਏਗੀ. You know when you do something good upon someone, don't you feel happy inside? When you go and do charity work, don't you feel happy inside? When someone smiles back at you, all you've done is given them water. Every morning you wake up and take a glass of water to your son and he says, Mom, put it on the table, I'll have it when I want to. Hunda? There's no gratitude there. But if you go and give water to the needy, ਉਹ ਹੱਥ ਜੋੜ ਜੋੜ ਕੇ ਤੁਹਾਡੇ ਅੱਗੇ ਖੜਦਾ. And that fulfillment you get inside, you think ਯਾਰ ਆ ਅਸਲ ਵਿੱਚ ਆਨੰਦ ਹੈ. ਇਹ ਅਸਲ ਵਿੱਚ ਆਨੰਦ. I'm doing something, my responsibility as a human being, I'm trying to serve humanity. I'm living as a human being. Human qualities are coming within me. ਅੰਦਰੋਂ ਸਕੂਨ ਮਿਲਦਾ ਹੈ. And Maharaj says to ਵੈਦ ਸੁਜਾਨ ਚੰਦ, ਤੂੰ ਜਾ, ਤੈਨੂੰ ਆਪਣਾ ਟਿਕਾਣਾ ਮਿਲ ਜਾਏਗਾ, ਬਸ ਤੁਰਿਆ ਜਾਈ ਪਾਸ਼ਾ, ਬਸ ਇੰਨਾ ਹੀ ਕੰਮ ਸੀ. ਮਹਾਰਾਜ ਕਹਿਣ ਲੱਗੇ ਜਾ ਓਏ, ਤੂੰ ਬਚਨ ਮੰਨ ਤਾਂ ਤੁਰਿਆ ਚੱਲ. He goes off, sets off. Days go by, traveling around trying to find his destination, where to go, doesn't know where he's going, just walking around as he used to do before. ਤੁਰਿਆ ਜਾ ਰਿਹਾ. He was thirsty. ਪਿਆਸ ਲੱਗੀ ਹੋਈ ਆ. Foul unconscious in the heat. ਧਰਤੀ ਤੇ ਡਿੱਗਿਆ. Villagers came from the area, they see a person on the floor, they take him back, they treat him, give him water, bring him back into conscience. ਜਦੋਂ ਹੋਸ਼ ਆਈ ਤਾਂ ਪੁੱਛਿਆ ਤੂੰ ਕੌਣ ਆ? ਕਹਿਣ ਲੱਗਾ ਮੈਂ ਆਨੰਦਪੁਰ ਸਾਹਿਬ ਤੋਂ ਆਇਆ, ਮੇਰਾ ਨਾਂ ਸੁਜਾਨ ਚੰਦ ਆ, ਮੈਂ ਵੈਦ ਆ. ਕਲਗੀਧਰ ਨੇ ਕਿਹਾ ਸੀ ਤੁਰਿਆ ਜਾਈ ਤੈਨੂੰ ਟਿਕਾਣਾ ਮਿਲ ਜਾਏਗਾ. ਪਿੰਡ ਵਾਲੇ ਕਹਿਣ ਲੱਗੇ ਸਾਨੂੰ ਤਾਂ ਵੈਦ ਦੀ ਲੋੜ ਸੀ, ਤੂੰ ਸਾਡੇ ਵਾਸਤੇ ਹੀ ਆਇਆ. ਆਖੋ ਸਤਨਾਮ. You've come for us. ਚਾਹ ਚੜ ਗਿਆ ਵੈਦ ਨੂੰ. ਕਹਿਣ ਲੱਗੇ ਹੁਣ ਮੈਂ ਆਪਣਾ ਕੰਮ ਕਰ ਸਕਦਾ. They make a small hut for him, a little hut they make for him. He works there, sleeps there, gives medication to people, goes around helping those poor people. And when people are getting better, he says, don't praise me. ਇਹ ਤਾਂ ਬਸ ਇਹ ਇਲਾਜ ਹੋਣਾ ਸੀ ਕੁਦਰਤੀ, ਤੂੰ ਠੀਕ ਹੋ ਗਿਆ. ਇਹ ਕੁਦਰਤੀ ਠੀਕ ਹੋ ਗਿਆ. Time went on. He used to sit together, do vichar of Gurbani. Andar pyas paida hoi. The villagers, the people that lived in the town started saying, you know what? We want to see Guru Gobind Singh Maharaj as well. Appa bhi kade milange. Sama aaya, Kalgitar Pasha comes into the village. The news goes around ke Guru Gobind Singh Maharaj is coming here. Sangat kathi hoi, langar tiyar hoye, seva kathi kar kurke. Where Sujan Chand gets everybody together कि Guru Gobind Singh Maharaj is coming today into our village. चाह चढ़िया संगत नो कि दर्शन करांगे. And की होया प्यारेओ, as where Sujan Chand is about to leave his hut to go and see Guru Gobind Singh Maharaj, a mother comes with her naw, with her daughter-in-law, and says, Vaid ji, meri naw theek nahi, my daughter-in-law is not well. And if you don't check her, give her medication, she might pass away. She might die. She's critical. And now Vaid Sujan Chand dasa ki soch reha, on one side is Guru's darshan and on the other side is Guru's bachan, Guru's teaching. And what was Guru's teaching? Help the needy. ਜਿਹੜੇ ਲੋੜਵੰਦ ਹੋਣ ਉਹਨਾਂ ਦੀ ਕੀ ਕਰਨੀ ਆ ਪਿਆਰਿਓ, ਬੋਲੋ ਮਦਦ, help. ਇਹ ਮਹਾਰਾਜ ਦਾ ਬਚਨ ਸੀ. On one side he's thinking, if I go and see Guru Gobind Singh Maharaj and something happens here, I will regret it. Maharaj might turn around to me and say, yaar mainu milana aa gaya ta oda ilaaj nahi kita. He didn't make her better, he didn't give her medication. So he sits there, treats her, dwai ditti. Dwai den to baad wapas jado tureya to go and see Guru Sahib,
Maharaj wasn't there, the Sangat wasn't there. Maharaj nahi utthe, Sangat nahi utthe, ਵੇਖ ਰਿਹਾ ਤੁਰਦਾ ਫਿਰਦਾ. Sangat has been from there, Guru Sahib has been from there. He can see the horse prints on the sand, on the reta, on the floor. ਕਿ ਘੋੜੇ ਇੱਥੋਂ ਲੰਘ ਕੇ ਗਏ ਨੇ, ਫੌਜਾਂ ਇੱਥੋਂ ਲੰਘ ਕੇ ਗਈਆਂ, ਕਲਗੀਧਰ ਪਾਤਸ਼ਾਹ ਇੱਥੋਂ ਲੰਘ ਕੇ ਗਏ. ਯਾਰ ਮੈਂ ਮਿਲ ਨਹੀਂ ਸਕਿਆ, ਆਖੋ ਸਤਨਾਮ, ਮੈਂ ਮਿਲ ਨਹੀਂ ਸਕਿਆ. Walks back to his hut, ਤੁਰਿਆ ਜਾ ਰਿਹਾ ਵਾਪਸ ਘਰ. As he's walking towards his hut, he sees people surrounded around his hut, ਪਿੰਡ ਵਾਲੇ ਖੜੇ ਹੋਏ. And he thinks to himself, someone must have passed away. ਮੇਰੀ ਗੈਰ ਹਾਜ਼ਰੀ ਤੇ, my absence, someone must have come here. ਮੈਂ ਇੱਥੇ ਹੈ ਨਹੀਂ ਸੀ, ਕੋਈ ਮਰ ਮੁਰ ਨਾ ਗਿਆ ਹੋਵੇ. ਪਿੰਡ ਵਾਲੇ ਇਕੱਠੇ ਹੋਏ ਨੇ. He walks through the crowd, pushing through, nudging through. As he goes and sees in front of him the mat he used to sit on and give medication to people, that same mat Guru Gobind Singh Maharaj is sitting on. ਤੱਪੜੀ ਤੇ ਸਫਾ ਤੇ ਕਲਗੀਧਰ ਪਾਤਸ਼ਾਹ ਬੈਠੇ ਹੋਏ. ਕਹਿਣ ਲੱਗੇ, ਉਹ ਸਿੱਖਾ ਜਿਹੜਾ ਮੇਰੀ ਇੰਨੀ ਗੱਲ ਮੰਨਦਾ ਹੋਵੇ, ਕੀ ਲੱਗਦਾ ਮੈਂ ਉਹਨੂੰ ਬਿਨਾਂ ਮਿਲਿਆ ਤੁਰ ਜਾ? ਕੀ ਲੱਗਦਾ ਕਿ ਮੈਨੂੰ ਮਿਲ ਕੇ ਨਾ ਜਾਵਾਂ? ਜਿਹੜਾ ਇੰਨਾ ਪੱਕਾ ਹੋਵੇ ਮੇਰੇ ਬਚਨਾਂ 'ਚ, ਦਾ ਜੋ ਮੈਂ ਕਹਿਤਾ ਉਹ ਮੰਨ ਲਿਆ, ਕੀ ਲੱਗਦਾ ਮੈਂ ਇੱਦਾਂ ਹੀ ਤੁਰ ਜਾਵਾਂਗਾ? ਆਇਆ ਮੈਂ ਤੇਰੇ ਵਾਸਤੇ ਸੀ, ਆਖੋ ਸਤਨਾਮ, ਆਇਆ ਮੈਂ ਤੈਨੂੰ ਮਿਲਣ ਵਾਸਤੇ ਸੀ, ਇੱਦਾਂ ਥੋੜੋ ਲੰਘ ਜਾਣਾ ਸੀ. ਤਾਂ ਉਸ ਵੇਲੇ ਵੈਸੋ ਜਾਣ ਚੰਦ ਵੀ, ਜਿਵੇਂ ਆਪਾਂ ਨਹੀਂ ਪੜ੍ਹਦੇ ਪਿਆਰਿਓ, ਗੱਜ ਕੇ ਪੜ੍ਹਿਓ, ਥੋੜੀ ਸੁਸਤੀ ਦੂਰ ਕਰਦੇ ਆ, ਗੱਜ ਕੇ ਬੋਲਿਓ ਸਾਰੇ. ਹਾਂ, ਗੱਜ ਕੇ, ਜਿਵੇਂ ਆਪਾਂ ਪੜ੍ਹਦੇ ਆ ਨਾ ਜੀ, ਬਲਿਹਾਰੀ ਗੁਰੇ ਆਪਣੇ ਦਿਓਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤਨਾ ਲਾਗੀ ਵਾਰ. ਗੁਰੂ ਦੇ ਗਿਆਨ ਤੋਂ, ਗੁਰੂ ਦੀ ਸਿੱਖਿਆ ਤੋਂ ਮੈਂ ਬਲਿਹਾਰੇ ਜਾਵਾਂ ਪਿਆਰਿਓ. ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ. ਬੋਲੋ ਐਸੇ ਗੁਰ ਕੋ ਬਲ ਬਲ ਜਾਈਏ, ਵਾਹ ਵਾਹ ਵਾਹ, ਐਸੇ ਗੁਰ ਕੋ ਬਲ ਬਲ ਜਾਈਏ. ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ. ਸਾਰੀ ਸੰਗਤ ਐਸੇ ਗੁਰ ਕੋ, ਵਾਹ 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 ਵਾਹ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ. ਬੋਲੋ ਐਸੇ ਗੁਰ ਕੋ. ਮੈਂ ਦਿਲ ਦੇ ਦੀਵਾਨ 'ਚ ਬੇਨਤੀ ਕੀਤੀ ਸੀ ਅੰਖੰਜੰਗ ਗੁਰਦੁਆਰਾ. ਮੈਂ ਕਹਿ ਰਿਹਾ ਸੀ ਰਿੰਗਟ ਰੱਖੋ ਨਾ ਰੱਖੋ ਕੋਈ ਪ੍ਰੋਬਲਮ ਨਹੀਂ, but you know when you all sing together, that inspires me guys to carry on. Don't think that we have it easy guys, we have it hard as well. You know when I talk about relationships having hard difficulties, when doing prachar is not easy. There's so many people out there to pull your legs as well. There's so many people out there that love spreading rumors about people as well. But you just need to carry on. And you know when you sing so loud, it inspires us. I'm saying this in Maharaj's Hajuri. It inspires us to carry on more. ਮੈਨੂੰ ਸੱਚੀ ਚਾਹ ਬਹੁਤ ਚੜਦਾ ਜਦੋਂ ਸੰਗਤ ਦੀ ਆਵਾਜ਼ ਆਉਂਦੀ ਆ ਨਾ ਜੀ, ਮਾਈਕ ਤੋਂ ਵੀ ਲਾਊਡ. ਇਹ ਤਾਂ ਬਸ ਦੱਸਿਆ ਨਹੀਂ ਜਾਂਦਾ. It's something that you can experience. ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ. Everyone together. ਐਸੇ ਗੁਰ ਕੋ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ. ਬੋਲੋ ਐਸੇ ਗੁਰ ਕੋ.
आप मुकत मोए तारे, आप मुकत मोए तारे, आप मुगत मोहि तारे, आप मुगत मोहि तारे। बोलो आप मुकत मोए, आप मुकत मोए। ऐसे गुर को बल बल जाइए, ऐसे गुर को बल बल जाइए, ऐसे गुर को बल बल जाइए, ऐसे गुर को बल बल जाइए। बोलो ऐसे गुर को। नारायण नरपत नमस्कार है, ऐसे गुर को बल बल जाइए। वै सुजान चंद भी कहंदा होणगा कि सतगुरु दा ज्ञान तो बलहारे जावां, मेरी जिंदगी बदल गई। प्यारिओ सच्ची, as I said before, a day won't go by when you're mentally in chaddi kala, when you're mentally in high spirits, when you're mentally khush, when you bring your guru's जिंदगी into your life। गुरमिल ਚੱਜ ਅਚਾਰ ਸਿੱਖ ਤੁਧ ਕਦੇ ਨਾ ਲੱਗਾ ਦੁੱਖ। ਆਪਾਂ ਕੱਲੂ ਬੇਨਤੀਆਂ ਹੋਰ ਕਰਾਂਗੇ। Today was the first Diwan in Seremban, is a Sunday, tomorrow is an evening Diwan which is 7 to 9। ਮੈਂ ਪਹਿਲਾਂ ਬੇਨਤੀ ਕਰ ਰਿਹਾ, ਤੁਸੀਂ ਆਓਗੇ ਕਿ ਨਹੀਂ? ਬੋਲੋ। ਲਾਸਟ ਦੀਵਾਨ ਆਪਣਾ, ਮੈਂ ਰਾਤ ਦੀ ਫਲਾਈਟ ਆ ਮੇਰੀ, ਵਾਪਸ ਉੱਡ ਜਾਣਾ UK। ਆਓਗੇ ਕਿ ਨਹੀਂ ਆਓਗੇ? ਬੋਲੋ। ਆਓਗੇ? ਇੱਕ ਇੱਕ ਨੂੰ ਨਾਲ ਲੈ ਕੇ ਆਓਗੇ? ਮਿੱਤਰ ਦੋਸਤ ਨੂੰ ਦੱਸੋਗੇ? ਮੈਨੂੰ ਦੱਸ ਰਹੇ ਨੇ ਸਰੰਬਣ ਵਿੱਚ 1000 ਫੈਮਿਲੀ ਆ, ਵੱਧ ਵੀ ਹੋ ਸਕਦੀ ਆ, 1000। ਕੱਲ ਨੂੰ ਆਪਾਂ ਹੋਰ ਬੇਨਤੀਆਂ ਕਰੂੰਗੇ। ਤੁਸੀਂ ਇਹ ਨਹੀਂ ਪਤਾ, ਯੂ نو when you say, ਜਦੋਂ ਪਾਰਟੀ, ਮੈਂ ਬਹੁਤ ਵਾਰੀ ਐਗਜ਼ਾਮਪਲ ਇਹ ਦੇ ਰਿਹਾ, ਆਈ ਐਮ ਸੇਇੰਗ ਦਿਸ so many times because ਚੰਗੇ, ਜਦੋਂ ਚੰਗਾ ਕੁਝ ਕਰਨਾ ਹੁੰਦਾ, we think so many times, but when doing something wrong we think to ourselves, ਯਾਰ ਕਰ ਲੋ, ਕੋਈ ਨਾ, ਕਿਹੜਾ ਕੋਈ ਦੇਖਦਾ ਹੈ। ਪਾਸ਼ਾ ਬਾਣੀ ਚ ਕਹਿੰਦੇ ਨੇ, ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਜਦੋਂ ਚੰਗਾ ਕੰਮ ਕਰਨਾ ਹੁੰਦਾ ਉਦੋਂ ਘਰਾੜੇ ਮਾਰਦਾ ਬੰਦਾ ਕਿ ਨਾ ਮੇਰੇ ਕੋਲ ਨਹੀਂ ਟਾਈਮ, ਮੇਰੇ ਕੋਲ ਨਹੀਂ ਟਾਈਮ। ਪਰ ਜਦੋਂ ਕੁਝ ਪੁੱਠਾ ਸਿੱਧਾ ਕਰਨਾ ਹੁੰਦਾ ਹੈ ਤਾਂ ਉਦੋਂ ਬੰਦਾ ਹੱਲੇ ਸ਼ੇਰੀ ਊਠ ਖਲੋਆ, ਮਹਾਰਾਜ ਕਹਿੰਦੇ ਉੱਠ ਕੇ ਖੜ ਜਾਂਦਾ ਕਿ ਯਾਰ ਮੈਂ ਪਹਿਲਾਂ ਨੰਬਰ ਤੇ ਜਾਊਂਗਾ। You never know, guys, you're here in the presence of Guru Granth Sahib Ji. If you bring your loved one, you never know, they might have the spark inside them to change themselves. You never know ਕਿ ਉਹ ਅੰਦਰੋਂ ਬੀਜ ਫੁੱਟ ਪਵੇ, ਉਹ ਬਦਲ ਜਾਵੇ। ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਹਨੇ ਬਦਲ ਜਾਣਾ। I've seen so many people in life that say we used to go sleep at night, ਬੋਤਲ ਪੀ ਪੀ ਕੇ ਸੌਂਦੇ ਸੀ, ਤਾਂ ਹੁਣ ਸਾਡੀ ਜ਼ਿੰਦਗੀ ਬਦਲ ਗਈ ਆ, ਹੱਥ ਨਹੀਂ ਲਾਉਂਦੇ। ਇਦਾਂ ਦੇ ਵੀ ਬੜੇ ਮਿਲਦੇ ਨੇ ਜਿਹੜੇ ਕਹਿੰਦੇ ਨੇ ਕਿ ਆਪਾਂ ਡਰੱਗਾਂ 'ਚ ਪੈ ਗਏ ਸੀ, ਪਰ ਅੱਜ ਸਾਨੂੰ ਨਫ਼ਰਤ ਇੰਨੀ ਆ ਕਿ ਆਪਾਂ ਨਾਂ ਵੀ ਨਹੀਂ ਲੈਣਾ ਚਾਹੁੰਦੇ ਹੈਗੇ। ਇਦਾਂ ਦੇ ਵੀ ਲੋਕ ਹੁੰਦੇ ਨੇ ਪਿਆਰਿਓ। ਜਦੋਂ ਬਦਲਣਾ ਹੋਵੇ ਸਕੈਂਟ ਨਹੀਂ ਲੱਗਦਾ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ, ਕਹਿੰਦੇ ਸਕੈਂਟ ਨਹੀਂ ਲੱਗਦਾ। ਮਹਾਰਾਜ ਸੇਜ਼ when you become from a manas to a devata, and devata is when you bring those devi qualities into your life, you become a devotee. And where do devotees live? In swarg। ਦੇਵਤੇ ਕਿੱਥੇ ਰਹਿੰਦੇ ਨੇ? ਸਵਰਗਾਂ 'ਚ। and ਜਦੋਂ ਤੂੰ ਦੇਵਤਾ ਬਣ ਗਿਆ, ਤੇਰਾ ਘਰ ਵੀ ਸਵਰਗ ਬਣ ਜਾਏਗਾ। ਸੱਚੀ ਗੱਲ ਆ ਪਿਆਰਿਓ, ਆਪੇ ਆਨੰਦ ਹੀ ਆਨੰਦ ਹੀ ਆਨੰਦ। and ਜਿਵੇਂ ਆਪਾਂ ਪੜ੍ਹਦੇ ਆ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਆਨੰਦ ਪਿਆ ਮੇਰੀ ਮਾਏ ਸਤਿਗੁਰੂ। ਬੋਲੋ ਆਨੰਦ ਸਤਿਗੁਰੂ ਮੈਂ ਪਾਇਆ, ਆਨੰਦ ਪਿਆ, ਆਨੰਦ ਪਿਆ, ਆਨੰਦ ਪਿਆ, ਆਨੰਦ ਪਿਆ, ਹਾਂਜੀ ਆਨੰਦ ਪਿਆ, ਹਾਂਜੀ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਆਨੰਦ ਪਿਆ ਮੇਰੀ ਮਾਏ ਸਤਿਗੁਰੂ। ਸਾਰੀ ਸੰਗਤ ਆਨੰਦ ਪਿਆ ਮੇਰੀ ਮੈਂ ਪਾਇਆ, ਸਤਿਗੁਰੂ ਮੈਂ ਪਾਇਆ।
ਜ਼ਿੰਦਗੀ 'ਚ ਜਦੋਂ ਸਤਿਗੁਰੂ ਨੂੰ ਆਪਾਂ ਪਾ ਲਾਂਗੇ। ਸੋ ਆਓ ਪਿਆਰਿਓ, ਇਤਨੀ ਕੀ ਸੇਵਾ ਪ੍ਰਵਾਨ ਕਰ ਲੈਣੀ। ਗੱਜ ਕੇ ਹੁਣ ਆਪਾਂ ਆਨੰਦ ਸਾਹਿਬ 'ਚ ਬੋਲੀਏ, ਦੈਨ ਅਰਦਾਸ, we will join in the ਅਰਦਾਸ together, then ਹੁਕਮਨਾਮਾ ਸੁਣਾਂਗੇ। Guru Sahib will go to the Nij Sthan and then we will go home. Because you're not here for me, you're here for Guru Granth Sahib Ji. Who are we here for, guys? ਬੋਲੋ ਗੁਰੂ। ਹਾਂ, ਆਪਾਂ ਗੁਰੂ ਨਾਲ ਜੁੜਨਾ, ਕਿਸੇ ਬੰਦੇ ਨਾਲ ਨਹੀਂ। ਗੁਰਬਾਣੀ ਦੇ ਲੜ ਲੱਗਣਾ। Guru Granth Sahib's utmost respect. Guru Sahib will go and then we will go after following. And ਚਲੋ ਆਨੰਦ ਸਾਹਿਬ ਵਿੱਚ ਬੋਲੀਏ, ਗੱਜ ਕੇ ਬੋਲਿਓ ਪਿਆਰਿਓ, ਕਿਸੇ ਦੀ ਰਸਨਾ ਵਾਂਝੀ ਨਾ ਰਵੇ। ਕੱਲ ਨੂੰ ਸ਼ਾਮ ਨੂੰ ਮਿਲਾਂਗੇ 7 ਤੋਂ 9, 7 o'clock। ਟਾਈਮ ਸਿਰ ਪਹੁੰਚ ਜਿਓ, 7 ਵਜੇ ਟਾਈਮ ਤੇ ਆ ਜਿਓ, ਫਿਰ ਆਪਾਂ ਸਾਰੇ ਇੱਦਾਂ ਇਕੱਠੇ ਬੈਠ ਕੇ ਲਾਹਾ ਲੈ ਸਕੀਏ। 7 ਤੋਂ 9 ਕੱਲ ਨੂੰ ਦੀਵਾਨ ਸਜੇਗਾ। ਆਪਾਂ ਵੀ ਇੱਥੇ ਅੱਜ ਆ ਗਏ ਸੀਗੇ 6 ਵਜੇ ਪਹੁੰਚ ਗਏ ਸੀ ਆਪਾਂ, 6:30 ਲੱਗਣਾ ਸੀਗਾ। ਸੋ ਵੀ ਵਰ ਹੇਅਰ ਔਨ ਟਾਈਮ ਐਜ਼ ਵੈਲ। ਸੋ ਮੈਂ ਬੇਨਤੀ ਕਰਾਂ, ਕੱਲ ਨੂੰ ਵੀ ਆਪਾਂ ਟਾਈਮ ਸਿਰ ਪਹੁੰਚ ਜਾਵਾਂਗੇ, 7 ਵਜੇ ਆ ਜਾਾਂਗੇ ਦਰਬਾਰ ਸਾਹਿਬ ਵਿੱਚ। ਤਾਂ ਤੁਸੀਂ ਵੀ ਸਾਰੇ ਪਲੀਜ਼ ਟਾਈਮ ਕੱਢ ਕੇ, ਸਮੇਂ ਚੋਂ ਸਮਾਂ ਕੱਢ ਕੇ, ਇਸ ਬੀਇੰਗ ਅ ਵੀਕ ਡੇ ਐਜ਼ ਵੈਲ, ਬਟ ਇਜ਼ ਓਨਲੀ 1 ਡੇ ਇਨ ਦ ਵੀਕ। ਟਿਊਜ਼ਡੇ ਉਹੀ ਵੱਧ ਸੌਣ ਲਿਓ, ਕੱਲ ਨੂੰ ਥੋੜਾ ਘੱਟ ਸੌਣ ਲਿਓ। ਇੱਕ ਦੀਵਾਨ ਆ ਪਿਆਰਿਓ ਸਰੰਬਣ ਦਾ ਰਹਿ ਗਿਆ, ਤਾਂ ਲਾਹਾ ਲਓ ਜੀ, ਕਿਉਂਕਿ ਪਤਾ ਨਹੀਂ ਫਿਰ ਕਦੋਂ ਟਾਈਮ ਮਿਲੇਗਾ, ਪਤਾ ਨਹੀਂ। ਸੱਚੀ ਗੱਲ ਆ, 6 ਸਾਲ ਬਾਅਦ ਆਏ ਆ, 5 years after, and so many people I've mentioned to people, ਜਿੱਦਾਂ ਵੇਖਦੇ ਆ ਨਾ, ਮਿਲਦੇ ਆ ਪਰਿਵਾਰਾਂ ਨੂੰ, ਇੱਕ ਦੋ ਨੂੰ ਪੁੱਛਿਆ, ਉਹ ਫਲਾਨਾ ਨਹੀਂ ਦਿਸਿਆ, ਕਿੱਥੇ ਆ? ਉਹ ਕਹਿੰਦੇ ਉਹ ਕੋਵਿਡ ਵੇਲੇ ਬਸ ਚਲ ਗਿਆ ਸੀ। ਕੋਈ ਪਤਾ ਤਰੋ ਘੜੀ ਦਾ ਕਿਸੇ ਦਾ, no one knows what's around the corner। ਪਰ ਜੇ ਟਾਈਮ ਹੈ, ਜੇ ਸਮਾਂ ਹੈ, ਤਾਂ ਆਪਾਂ ਸਾਰੇ ਲਾਹਾ ਲਈਏ। ਗੱਜ ਕੇ ਹੁਣ ਆਨੰਦ ਸਾਹਿਬ ਚ ਬੋਲੀਏ, ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਅੰਗੀਕਾਰੋਂ ਕਰੇ ਤੇਰਾ ਕਾਰਜ ਸਵਾਰਣਾ। ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਨਾਨਕ ਮਨ ਮੇਰੇ ਸਦਾ ਰੋ ਹਰ ਨਾਮ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਿਸਾਵੇ। ਜਿਨਕੇ ਮਨ ਵਸਿਆ ਵਾਜੇ ਸ਼ਰਤ ਨੀਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸੱਚ ਨਾਮ ਆਧਾਰ ਮੇਰਾ। ਭੁੱਖਾਂ ਸਭ ਗਵਾਈਆਂ, ਹਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨੇ ਇੱਛਾ ਸਭ ਪੁਜਾਈਆਂ। ਮਨ ਕੀਤਾ ਗੁਰ ਵਿਟੋ, ਜਿਦੀਆਂ ਏ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ ਵਾਜੇ। ਸਬਦ ਦਿਦਾਰ ਸਪਾਗੇ, ਹਰ ਸਪਾਗੇ ਸ਼ਬਦ ਵਾਜੇ। ਕਲਾ ਜਿਲ ਕਰਤਾਰੀਆ। ਪੰਚ ਦੂਤ ਉਦਵਾਸ ਕੀਤੇ, ਕਾਲ ਕੰਟਕ ਵਾਰਿਆ। ਮਾਇਆ ਤੋ ਜਿਨ ਕੋ ਸੀ ਨਾਮ ਹਰ ਕੇ ਲਾਗੇ। ਕਹਿ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਅਨਹਦ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਣ ਪੈ ਸਰਸੇ ਪੂਰੇ, ਗੁਰ ਤੇ ਜਾਣੀ। ਸੁਣਦੇ ਪੁਣੀ ਤੇ ਪੁਏ ਸਭ ਗੁਣ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂੰ। ਰੇ ਸਲੋਕ ਪਵਨ ਗੁਰੂ ਪਾਣੀ, ਪਿਤਾ ਮਾਤਾ ਤਰਤ ਮਹਤ।
ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਗਏ ਮਸਕਤ ਘਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ ਜਿਨੀ ਨਾਮ ਤੇ ਆਇਆ ਗਏ ਮਸਕਤ ਘਾਲ ਤੇ ਮੁਖ ਉਜਲੇ ਕੀਤੀ ਛੁਟੀ ਨਾ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਤੂੰ ਠਾਕੁਰ ਤੁਮ ਪਹਿ ਅਰਦਾਸ ਜੀਓ ਪਿੰਡ ਸਭ ਤੇਰੀ ਰਾਸ ਤੁਮਾਤ ਪਿਤਾ ਹਮ ਤੇਰੇ ਤੁਮਰੀ ਕਿਰਪਾ ਮੈਂ ਸੁਖ ਕਨੇਰੇ ਕੋਏ ਨ ਜਾਣੈ ਉੱਚੇ ਤੇ ਉੱਚਾ ਭਗਵਾਨ ਸਗਲ ਸਮਗਰੀ ਤੁਮਰੇ ਸੂਤਰ ਤਾਰੀ ਤੁਮ ਤੇ ਤੁਮਰੀ ਗਤ ਮਿਤ ਤੁਮ ਹੀ ਜਾਨੀ ਨਾਨਕ ਦਾਸ ਵਾਹਿਗੁਰੂ ਜੀ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਆਰਾਮ ਦਸੈ ਹੋਏ ਸਹਾਇ ਅਰਜਨ ਹਰ ਗੋਬਿੰਦ ਨੌ ਸਿਮਰਉ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ ਸਭ ਥਾਈ ਹੋਏ ਸਹਾਈ। 10ਵਾਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਈ। 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਰੂਪ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਠ ਦੀਦਾਰ ਉਪਦੇਸ਼ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚਾਹਾਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਸਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਠ ਕੀਤਾ ਤਿਨਾਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲਹਾਈਆਂ ਚਰਖੜੀਆਂ ਤੇ ਚੜ੍ਹੇ ਤਨ ਆਰਿਆਂ ਨਾਲ ਚਰਾਏ ਗੁਰਦੁਆਰਿਆਂ ਦੀ ਸੇਵਾ ਲਈ ਬੇਅੰਤ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਤਿਨਾਂ ਦੀ ਪਾਵਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਦਰਸ਼ਨ ਉਪਦੇਸ਼ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਗੁਰੂ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਆਪ ਜੀ ਦੇ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਸਾਹ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮਦਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ
ਮਤ ਉੱਚੀ ਮਤ ਪਤ ਕੇ ਰਾਖੇ ਆਪ ਵਾਹਿਗੁਰੂ ਜੀ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਨੂੰ ਖਾਲਸਾ ਪੰਥ ਤੋਂ ਵਿਛੋੜਿਆ ਦੀ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਜੀਓ। ਚਰਨ ਕਬਲਮ ਪਾਸ ਸਰਬੱਤ ਸੰਗਤ ਦੀ ਅਰਦਾਸ। ਸਤਿਗੁਰੂ ਜੀਓ ਸਰੰਬਨ ਇਲਾਕਾ ਨਿਵਾਸੀ ਸਾਧ ਸੰਗਤ ਵੱਲੋਂ ਰਲ ਕੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀਓ ਆਪ ਜੀਆਂ ਦੇ ਪਾਵਨ ਪ੍ਰਕਾਸ਼ ਦਿਹਾੜਿਆਂ ਨੂੰ ਸਮਰਪਿਤ ਸੋ ਸ਼ਾਮ ਵੇਲੇ ਦੇ ਰਾਤਰੀ ਦੇ ਦੀਵਾਨ ਸਜਾਏ ਗਏ ਹਨ। ਸਜੇ ਦੀਵਾਨਾਂ ਅੰਦਰ ਸੋਦਰ ਰਹਿਰਾਸ ਸਾਹਿਬ ਜੀ ਦੇ ਨਿਤਨੇਮ 6 ਪੌੜੀਆਂ ਆਨੰਦ ਸਾਹਿਬ ਦੇ ਪਾਠ ਹੋਏ ਉਪਰੰਤ ਗੁਰਮਤਿ ਦੀਵਾਨ ਸਜਾਇਆ ਗਿਆ। ਕਥਾ ਕੀਰਤਨ ਦੀ ਸੇਵਾ ਹੋਈ। ਸਮੁੱਚੀ ਸੇਵਾ ਦੌਰਾਨ ਸਮੁੱਚੀ ਸੰਗਤ ਔਰ ਸੇਵਾਦਾਰਾਂ ਪਾਸੋਂ ਬਹੁਤ ਭੁੱਲਾਂ ਹੋ ਜਾਂਦੀਆਂ। ਸੁਭਾਵਿਕ ਹੈ ਜੀ, ਬੱਚੇ ਜਾਣ ਕੇ ਮੁਆਫ ਕਰ ਦੇਣਾ। ਅੱਗੇ ਵਾਸਤੇ ਸੋਝੀ ਸਮਤ ਬਖਸ਼ਣੀ ਮਹਾਰਾਜ। ਸੰਗਤ ਨੂੰ ਗੁਰਮਤਿ ਦੀ ਦ੍ਰਿੜਤਾ ਬਖਸ਼ਣੀ, ਮਨ ਮਤ ਤੋਂ ਬਚਾਉਣਾ। ਦਰ ਘਰ ਦੀ ਪ੍ਰੀਤ ਪ੍ਰਤੀਤ ਭਰੋਸਾ ਬਖਸ਼ਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ ਬੇਅੰਤ ਸੰਗਤ ਦੂਰੋਂ ਨੇੜਿਓਂ ਚੱਲ ਕੇ ਤਿਲ ਫੁੱਲ ਮਾਇਆ ਭੇਟਾਵਾਂ ਸਹਿਤ ਹਾਜ਼ਰੀ ਭਰ ਰਹੀ ਹੈ। ਸਰਬੱਤ ਦੀ ਹਾਜ਼ਰੀ ਪ੍ਰਵਾਨ ਕਰਨੀ, ਸੇਵਾ ਲੇਖੇ ਲਾਉਣੀ। ਸਤਿਗੁਰੂ ਜੀਓ ਆਪ ਜੀ ਦੇ ਹਜ਼ੂਰ ਸੰਗਤ ਦੀ ਕਿਰਤ ਕਮਾਈ 'ਚੋਂ ਬੇਅੰਤ ਮਾਇਆ ਅਰਦਾਸ ਕਰਾਈ ਗਈ ਹੈ, ਪ੍ਰਵਾਨ ਕਰਨੀ। ਤਿਹਾਵਲ ਕੜਾ ਪ੍ਰਸ਼ਾਦ ਦੀ ਦੇਗ ਸਜਾ ਕੇ ਹਾਜ਼ਰ ਹੈ। ਗੁਰੂ ਕੇ ਲੰਗਰ ਹਾਜ਼ਰ ਹਨ। ਆਨੰਦ ਜੀ ਕੀ ਅਰਦਾਸ ਆਪ ਜੀ ਕੋ ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਕੜਾ ਪ੍ਰਸ਼ਾਦ ਔਰ ਲੰਗਰ ਗੁਰੂ ਕੀ ਸੰਗਤ ਵਿੱਚ ਵਰਤੇ। ਇਸ ਤੋਂ ਇਲਾਵਾ ਸ਼ੁਕਰਾਨੇ ਅਤੇ ਤੰਦਰੁਸਤੀ ਦੀਆਂ ਅਰਦਾਸਾਂ ਸਤਿਗੁਰੂ ਜੀਓ ਭੈਣ ਜੀ ਹਰਦੀਪ ਕੌਰ ਆਪਣੇ ਪਿਤਾ ਭਾਈ ਕਰਨੈਲ ਸਿੰਘ ਦੀ ਮਿੱਠੀ ਯਾਦ ਵਿੱਚ ਅਰਦਾਸ ਕਰਾਉਂਦੇ ਨੇ। ਡਾਕਟਰ ਹਰਮੋਹਨਪਾਲ ਸਿੰਘ ਜੀ, ਭਾਈ ਸੰਤੋਖ ਸਿੰਘ ਜੀ, ਭਾਈ ਕੁਲਦੀਪ ਸਿੰਘ ਜੀ ਉਹਨਾਂ ਦਾ ਪਰਿਵਾਰ, ਭਾਈ ਸੰਤੋਖ ਸਿੰਘ ਜੀ, ਭਾਈ ਹਰਮਿੰਦਰ ਸਿੰਘ ਜੀ ਕਲਾਂਗ, ਭਾਈ ਜਸਵੀਰ ਸਿੰਘ ਜੀ ਗਿੱਲ, ਭਾਈ ਬਲਵੰਤ ਸਿੰਘ ਜੀ ਢੁੱਡੀ ਕੇ ਉਹਨਾਂ ਦਾ ਪਰਿਵਾਰ, ਭਾਈ ਮਲਕੀਤ ਸਿੰਘ, ਭਾਈ ਮਨਜੀਤ ਸਿੰਘ, ਸਮੂਹ ਪਰਿਵਾਰਾਂ ਵੱਲੋਂ ਅਰਦਾਸਾਂ ਬੇਨਤੀਆਂ ਹਨ। ਮਿਹਰ ਕਰਨੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਜੀ, ਕਾਰਜ ਰਾਸ ਕਰਨੇ, ਗੁਰਮਤਿ ਦੀ ਸੋਝੀ ਤੰਦਰੁਸਤੀ ਬਖਸ਼ਿਸ਼ ਕਰਨੀ ਜੀਓ। ਸਤਿਗੁਰੂ ਜੀਓ ਆਪ ਜੀ ਦੇ ਦਰੋਂ ਘਰੋਂ ਇਲਾਹੀ ਹੁਕਮਨਾਮੇ ਬਖਸ਼ ਕੇ ਸਿੱਧ ਬਖਸ਼ੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਦੋਹਰਾ ਗਿਆ ਭਈ ਅਕਾਲ ਕੀ ਤਬੇ ਚਲਾਇਓ। ਸਾਵ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਕੀ ਰਹਿ ਨਾ। ਖੁਆਰ ਹੋਏ ਸਭ ਮਿਲेंगे ਬਚੇ। ਖੁਆਰ ਹੋਏ ਸਭ ਮਿਲेंगे ਬਚੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ।
ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਪਾਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ। ਦਰਸ਼ਨ ਪਰਸੈ ਗੁਰੂ, ਜਨਮ ਮਰਨ ਦੁਖ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਿਲਾ ਪੰਜਵਾਂ। ਗੁਰ ਪੂਰਾ ਭੇਟਿਓ ਵੱਡ ਭਾਗੀ, ਮਨ ਭਇਆ ਪਰਗਾਸਾ। ਕੋਏ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਗੁਰ ਪੂਰਾ ਭੇਟਿਓ ਵੱਡ ਭਾਗੀ, ਮਨ ਭਇਆ ਪਰਗਾਸਾ। ਕੋਏ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਆਪਣੇ ਸਤਿਗੁਰ ਕੈ ਬਲਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ। ਕਰ ਆਨੰਦ ਹਮਾਰੇ ਰਹਾਉ, ਅੰਤਰ ਜਾਮੀ ਕਰਨੈ ਹਾਰ। ਸੋਈ ਖਸਮ ਹਮਾਰਾ, ਨਿਰਭਉ ਭਏ ਗੁਰ ਚਰਨੀ ਲਾਗੇ। ਇਕ ਰਾਮ ਨਾਮ ਆਧਾਰਾ, ਸਫਲ ਦਰਸ਼ਨ ਅਕਾਲ ਮੂਰਤ। ਪ੍ਰਭ ਹੈ ਭੀ ਹੋਵਨ ਹਾਰਾ, ਕੰਠ ਲਗਾਏ ਆਪਣੇ ਜਨ ਰਾਖੇ। ਆਪਣੀ ਪ੍ਰੀਤ ਪਿਆਰਾ, ਵੱਡੀ ਵਡਿਆਈ ਅਚਰਜ ਸ਼ੋਭਾ। ਕਾਰਜ ਆਇਆ ਰਾਸੇ, ਨਾਨਕ ਕੋ ਗੁਰ ਪੂਰਾ ਭੇਟਿਓ। ਸਗਲੇ ਦੁਖ ਬਿਨਾਸੇ, ਵੱਡੀ ਵਡਿਆਈ ਅਚਰਜ ਸ਼ੋਭਾ। ਕਾਰਜ ਆਇਆ ਰਾਸੇ, ਨਾਨਕ ਕੋ ਗੁਰ ਪੂਰਾ ਭੇਟਿਓ। ਸਗਲੇ ਦੁਖ ਬਿਨਾਸੇ।
वाहिगुरु जी का खालसा वाहिगुरु जी की फतेह है। सोहेला रागौड़ी दीप की महला पहला, एक ओंकार सतगुर प्रसाद।